दसिक वी पॉइंट चैनल देख रही हैं समूह सिख संगतान वाहगुरु जी का खालसा वाहगुरु जी की फतेह। सो अज असी एक नवे एपीसोड में गुरमत दियां व्याख्या प्रणालियां जिहड़ियां उन्हां ते चर्चा करांगे। उहदे विच दो रवायती दो व्याख्या प्रणालियां जिहड़ियां गुरमत विच गुरमत की व्याख्या लई गुरबाणी के सिद्धांत की व्याख्या लई चल रही ने, जिहदे विच इक रवायती व्याख्या प्रणाली है जिहड़ी आदिकाल तों ही सिखां दी धार्मिक व्याख्या लई जानी जांदी है, जिहदे विच संत समाज निर्मले उदासियां ने उस रवायती प्रणाली नूं गुरु साहिब वल्लों दर्शाए हुए जिहड़ा राह सी उहदे अनुसार चला के रखिया। ते दूसरी एक व्याख्या प्रणाली आ 19वीं सदी विच गुरमत सिद्धांत दे प्रचार लई शामिल हुंदी आ, जिहनूं तर्कवादी व्याख्या प्रणाली या मॉडर्न व्याख्या प्रणाली आख्या जांदा है। सो इन्हां दोवां व्याख्या प्रणालियां दा विश्लेषण और उन्हां दे सिखां ते धार्मिक राजनीतिक और समाजिक तौर ते किस तरह के असर पए ने उस संदर्भ विच असीं अज चर्चा करांगे। साडे नाल इस वेले जुड़े हुए ने सिख दीवान सरदार अजमेर सिंह जी। सो उन्हां नूं जी आयां आखते हां जी। वाहिगुरू जी का खालसा वाहिगुरू जी की फतेह। सरदार साहब, गुरमत सिद्धांत की व्याख्या लई जिस तरह मैं आख्या कि दो तरह दीआं व्याख्या प्रणालियां इस वेले चल रही ने, सो सब तो पहला तो जी सी भी एको रवायती व्याख्या प्रणाली आदिकाल तो ही चली आउंदी सी गुरु काल तो बाद सिख संगतां वल्लों या सिख उदासी परंपरावां जिन्नियां भी परंपरावां सीगियां उन्हां वल्लों चलाई गई। तो एक तर्कवादी व्याख्या प्रणाली है जिहड़ी ओह भी किसे टाइम ते आ के सिख कौम की जिहड़ी जिहड़ी धार्मिक व्याख्या लई ओह शामिल होई हैगी। सो एक तां इह दस्सो भी इह जिहड़ी तर्कवादी व्याख्या प्रणाली आ ਇਹ ਕਿਸ ਤਰ੍ਹਾਂ ਸਿੱਖ ਵਿਆਖਿਆ ਪ੍ਰਣਾਲੀ ਦਾ ਹਿੱਸਾ ਬਣੀ ਔਰ ਉਹਦੇ ਉਹ ਉਹਨੂੰ ਸਿੱਖਾਂ ਵਿੱਚ ਐਕਸੈਪਟੈਂਸ ਆ ਜਿਹੜੀ, ਚਲੋ ਆਪਾਂ ਅਗਲੇ ਸਵਾਲਾਂ ਵਿੱਚ ਕਰ ਲਾਂਗੇ ਵੀ ਉਹ ਸਿੱਖਾਂ ਦੀ ਵਿਆਖਿਆ ਪ੍ਰਣਾਲੀ ਦਾ ਹਿੱਸਾ ਕਿਵੇਂ ਬਣੀ, ਕਦੋਂ ਬਣੀ ਔਰ ਉਹਦੇ ਕਿਸ ਤਰ੍ਹਾਂ ਦੇ ਜਿਹੜੀਆਂ ਟਰਮਨੋਲੋਜੀਜ਼ ਆ ਉਹ ਸਾਹਮਣੇ ਆਈਆਂ। ਦੇਖੋ ਅਵਤਾਰ ਸਿੰਘ, ਇਹ ਜਿਹੜੀ ਹੈ ਨਾ, ਇਹ ਤਾਂ ਤੁਸੀਂ ਆਪ ਹੀ ਦੱਸਤਾ ਵੀ ਪਹਿਲਾਂ ਇੱਕੋ ਹੀ ਪ੍ਰਣਾਲੀ ਸੀ ਗੁਰੂਆਂ ਵੇਲੇ। ਗੁਰੂਆਂ ਤੋਂ ਬਾਅਦ ਵੀ ਲੰਮਾ ਸਮਾਂ ਆਪਾਂ ਕਹਿ ਸਕਦੇ ਹਾਂ ਲਗਭਗ ਇੱਕ ਸਦੀ ਉਹਦੀ ਕੰਟੀਨਿਊਟੀ ਰਹੀ। ਅਤੇ ਚਲੋ ਇਹ ਤਾਂ ਇੱਕ ਅੱਡ ਡਿਬੇਟ ਦਾ ਹਿੱਸਾ ਹੈ ਵੀ ਉਹ ਪੂਰੀ ਉਹਨੂੰ ਉਹ ਗੁਰੂਆਂ ਮੁਤਾਬਕ ਹੀ ਚੱਲੀ ਜਾਂ ਉਹਦੇ ਵਿੱਚ ਵੀ ਕੋਈ ਨਾ ਕੋਈ ਡੈਵੀਏਸ਼ਨਸ ਆਈਆਂ, ਇਹ ਇਹ ਆਪਣਾ ਵਿਸ਼ਾ ਨਹੀਂ। ਮੇਰੀ ਤਾਂ ਘੱਟੋ ਘੱਟ ਇਸ ਖੇਤਰ 'ਚ ਬਹੁਤਾ ਮੈਨੂੰ ਗਿਆਨ ਵੀ ਨਹੀਂ, ਤੋ ਆਪਾਂ ਨਾ ਇਸ ਖੇਤਰ 'ਚ ਜਾਈਏ। ਪਰ ਇਹ ਵੀ ਪਹਿਲਾਂ ਇਹੀ ਪ੍ਰਣਾਲੀ ਸੀਗੀ ਸਾਡੀ ਓਰਿਜਨਲ ਗੁਰੂਆਂ ਤੋਂ ਲੈ ਕੇ ਲਗਭਗ ਇੱਕ ਸਦੀ। ਇਸੀ ਪ੍ਰਣਾਲੀ ਦੇ ਮੁਤਾਬਕ ਬਹੁਤ ਸਾਰਾ ਸਾਹਿਤ ਰਚਿਆ ਗਿਆ, ਗ੍ਰੰਥ ਰਚੇ ਗਏ ਗੁਰਬਾਣੀ ਤੋਂ ਇਲਾਵਾ ਵੀ, ਤੇ ਉਹ ਗ੍ਰੰਥ ਪੰਥ 'ਚ ਪ੍ਰਵਾਨਿਤ ਸੀਗੇ, ਇੱਕ ਉਹ ਹਿੱਸਾ ਬਣੇ ਸੀ। ਜਦੋਂ ਵੀ ਜਿਹਨੇ ਸਿੱਖ ਧਰਮ ਬਾਰੇ ਕੋਈ ਗਿਆਨ ਹਾਸਲ ਕਰਨਾ ਉਹ ਗ੍ਰੰਥਾਂ ਦਾ ਅਧਿਐਨ ਕਰਦੇ ਸੀ, ਉਹ ਕਰਦੇ ਸੀਗੇ। ਆਪਾਂ ਨੂੰ ਪਤਾ ਉਹ ਬੜੇ ਜਿਹੜੇ ਕੁਸ਼ਕ ਨਾਂ ਹੈ ਗ੍ਰੰਥਾਂ ਦੇ, ਉਹ ਉਹ ਸਾਡੇ ਹਿੱਸਾ ਬਣੇ ਹੋਏ ਸੀਗੇ। ਉਹਨਾਂ ਨੂੰ ਇੱਕ ਪ੍ਰਵਾਨਗੀ ਜਾਂ ਰਿਸਪੈਕਟੇਬਲ ਜਗ੍ਹਾ ਕੌਮ ਦੇ ਵਿੱਚ ਸੀ। ਸੋ ਇਹ ਜਿਹੜੀ ਗੱਲ ਹੈ ਕਿ ਇਸ ਗੱਲ ਪ੍ਰਤੀ ਕਿੰਤੂ ਪਰੰਤੂ ਉੱਠਣੇ ਇਹ ਕਦੋਂ ਸ਼ੁਰੂ ਹੋਏ, ਇਹਦੇ ਮੇਰੇ ਮੁਤਾਬਕ ਇਹ ਹੈ ਕਿ ਇਹ ਤਾਂ ਜਦੋਂ ਪੰਜਾਬ ਗੁਲਾਮ ਹੋਇਆ ਅੰਗਰੇਜ਼ਾਂ ਦਾ, ਠੀਕ ਹੈ, ਅੰਗਰੇਜ਼ ਆਏ, ਇਹ ਦੁਨੀਆਂ ਭਰ 'ਚ ਇਹ ਵਰਤਾਰਾ ਵਾਪਰਿਆ ਵੀ ਜਿੱਥੇ ਜਿੱਥੇ ਸਾਮਰਾਜਵਾਦੀ ਗਏ ਚੌਰ ਪੀਣ, ਉੱਥੇ ਉਹਨਾਂ ਨੇ ਆਪਦਾ ਜਿਹੜਾ ਗਿਆਨ ਪ੍ਰਬੰਧ ਹੈ ਉਹਨੂੰ ਇਹ ਕਹਿ ਕੇ ਵੀ ਇਹ ਐਡਵਾਂਸਡ ਹੈ, ਇਹ ਮਾਡਰਨ ਹੈ ਤੇ ਇਹ ਵਿਗਿਆਨਕ ਹੈ, ਉਹਦੀ ਲੋਕਾਂ ਦੇ ਮਨਾਂ 'ਤੇ ਛਾਪ ਬਿਠਾਈ, ਉਹਦੀ ਸਰਦਾਰੀ ਸਥਾਪਿਤ ਕੀਤੀ ਉਹਨਾਂ ਨੇ। ਅਤੇ ਜਿਹੜੇ ਲੋਕਾਂ ਦੇ ਆਪਦੇ ਗਿਆਨ ਸੀਗੇ ਪਰੰਪਰਾ 'ਚੋਂ ਪੈਦਾ ਹੋਏ ਉਹਨਾਂ ਨੂੰ ਕਿਹਾ ਕਿ ਇਹ ਸੁਪਰਸਟੀਸ਼ਨਸ ਵਹਿਮਾਂ ਭਰਮਾਂ ਝੂਠੀਆਂ ਜਾਂ ਮਨੌਤਾਂ 'ਤੇ ਖੜੇ ਨੇ, ਇਹਨਾਂ ਦੀ ਕੋਈ ਬੁਨਿਆਦ ਵਾਲੀ ਹੈ ਨਹੀਂ, ਉਹਨਾਂ ਨੂੰ ਇਨਫੀਰੀਅਰ ਸ਼ੋਅ ਕਰਿਆ ਗਿਆ, ਉਹਨਾਂ ਨੂੰ ਇਨਫੀਰੀਅਰ ਤੇ ਅਨਰਿਲਾਇਬਲ ਤੇ ਵੀ ਉਹ ਤਾਂ ਐਵੇਂ ਮਤਲਬ ਜਿਵੇਂ ਵਿਸ਼ਵਾਸ ਝੂਠ ਝੂਠ ਤੇ ਆਧਾਰਿਤ ਹੀ ਆ ਨਾ ਵੀ ਵਿਸ਼ਵਾਸ ਤੇ ਆਧਾਰਿਤ ਹੈ। ਹਾਂਜੀ ਹਾਂਜੀ। ਤੇ ਪੱਛਮੀ ਜਿਹੜੀ ਸਾਰੀ ਹੈਗੀ ਆ ਗਿਆਨ, ਇਹਦੀ ਗੱਲ ਹੀ ਇਹ ਹੈ ਕਿ
किसी भी चीज विश्वास के आधार से श्रद्धा के आधार से प्रवान प्रवान नहीं करता भी ओदा कोई ना कोई लॉजिक तर्क की कसवटी तो पूरा उतरना चाहिए उतरना चाहिए यही मीटर मापदंड उन्होंने धर्म से भी लागू किया। सो जोरपाल ने पहला आपदिया सोसायटी च यही काम किया। क्रिश्चियनिटी तो शुरू होया क्योंकि क्रिश्चियनिटी यूरोप दे विच उन्होंने आपदे जेडे ईवन धार्मिक ग्रंथ सीगे लिखता सी उन्हां च सोध सदाई शुरू करती भी आ चीजा गलत आ गई। अच्छा उन्होंने आप दे आज भी इस तरह कर दिया कीता बहुत बड़ा चल जाए तुसी जो उन्हां दी स्टडी करो ना भी आ गलत आ साडे उहदे फिट आउंदी नहीं ते बाद दे विच फलाने ने लियांदी ये तो पिछो जुड़ गियां आके इन्हां करके साडी गिरावट आई हुण उत्थे एक माहौल मिल गया उन्हां नूं ग्राउंड मिल गई लोकां ने प्रवान करना शुरू करता। उहदा कारण इह सी कि जिहड़ा चर्च है धर्म है पादरी है वह बहुत गिर गया सी। ठीक है धर्म की एक विशेषता जो धर्म च कोई गिरावट आऊ ना वह तो सब तो गूढ़ा इजहार ओदे पुजारी वर्ग चो हुंदा। ठीक है उत्थों देखदे ने बंदे तुसी गुरबाणी च गुरु नानक साहब का भी देखो ओह पांड्या नूं ते काजियां नूं पंडित ते काजी उन्हां नूं कर रहे हां जी हां जी वी जिहड़े गिरावट दे थम सी ओह ओही बनदे ने ना। सो ए रोग उत्थों जिवें हुंदा ना टाइफाइड मेदे तों चलदा ए जिहड़ा धर्म दी गिरावट है ना वह चलदी पुजारी वर्ग तों। ठीक है जी सो इस करके उन्हां ने आपदे ओह पुजारी वर्ग नूं अटैक दी लिआंदा ਉੱਥੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ ਕਿਉਂਕਿ ਉਹ ਬਹੁਤ ਨਿੱਘਰ ਚੁੱਕਿਆ ਸੀ ਕਰਪਟ ਹੋ ਗਏ ਸੀ ਤੇ ਜ਼ਾਲਮ ਵੀ ਬਣ ਗਏ ਸੀ। ਚਰਚ ਦਾ ਰੋਲ ਬਹੁਤ ਨੈਗੇਟਿਵ ਸੀ। ਠੀਕ ਹੈ ਤੇ ਚਰਚ ਸਟੇਟ ਨਾਲ ਰਲ ਕੇ ਚੱਲਦਾ ਸੀ ਤੇ ਇੱਕ ਦੂਜੇ ਨੂੰ ਉਹ ਮਜ਼ਬੂਤੀ ਦਿੰਦੇ ਸੀ ਸਹਾਈ ਹੁੰਦੇ ਸੀ। ਤੇ ਹੁਣ ਜਿਹੜੇ ਪੱਛਮ ਦੇ ਰੈਵੋਲੂਸ਼ਨ ਹੋਏ ਫ੍ਰੈਂਚ ਰੈਵੋਲੂਸ਼ਨ ਹੈ ਜਾਂ ਹੋਰ ਸਾਰੇ ਥਾਵਾਂ ਤੇ ਉਹ ਹੋਈ ਉਹ ਜਿਹੜਾ ਸੀਗਾ ਫਿਊਡਲ ਸਿਸਟਮ ਉਹ ਸਟੇਟ ਦੇ ਖਿਲਾਫ ਇੱਕ ਡੈਮੋਕਰੇਸੀ ਦਾ ਨਾਰਾ ਲੈ ਕੇ ਆਏ। ਸੋ ਜੇ ਉਹ ਸਟੇਟ ਢਾਉਣੀ ਹੈ ਤਾਂ ਉਹਦਾ ਥੰਮ ਸੀ ਚਰਚ ਹਾਂਜੀ ਹਾਂਜੀ ਉਹ ਵੀ ਢਾਉਣਾ ਪੈਣਾ ਪੈਣਾ ਸੀ ਹਾਂਜੀ ਹਾਂਜੀ। ਸੋ ਉਹਨਾਂ ਨੇ ਉਹ ਭੰਨਤਾ ਤੇ ਲੋਕਾਂ ਨੇ ਜਿਵੇਂ ਆਪਦੀ ਸਟੇਟ ਦੇ ਖਿਲਾਫ ਰਾਜਿਆਂ ਦੇ ਖਿਲਾਫ ਸਮਾਇਤ ਦਿੱਤੀ ਉਵੇਂ ਉਹਨਾਂ ਨੂੰ ਉਹ ਪਾਪੀ ਲੱਗਦਾ ਸੀਗਾ ਬਰਾਬਰ ਦਾ ਗੁਨਾਹਗਾਰ ਚਰਚ ਵੀ ਹਾਂਜੀ ਹਾਂਜੀ ਪਾਦਰੀ ਵੀ। ਸੋ ਇਸ ਕਰਕੇ ਮੈਂ ਕਹਿਣਾ ਵੀ ਇਹ ਨਾ ਉਹਦੇ ਵਾਸਤੇ ਇੱਕ ਗਰਾਊਂਡ ਮਿਲਦੀ ਹੈ ਜਦੋਂ ਲੋਕ ਤੁਹਾਡੀਆਂ ਗੱਲਾਂ ਨੂੰ ਪ੍ਰਵਾਨ ਕਰਨਾ ਸ਼ੁਰੂ ਕਰ ਦਿੰਦੇ ਸਿਰਫ ਇਹ ਨਹੀਂ ਵੀ ਤੁਸੀਂ ਗੱਲ ਲਿਆਈ ਤੇ ਲੋਕ ਪ੍ਰਵਾਨ ਕਰ ਲੈਣ ਕੋਈ ਮੌਕਾ ਹੁੰਦਾ ਜਦੋਂ ਉਹ ਸਾਜਗਾਰ ਹਾਲਾਤ ਪੈਦਾ ਹੁੰਦੇ ਭੋਏ ਮਿਲਦੀ ਹੈ ਜਿਹਦੇ ਚੋਂ ਉਹ ਥੋਟ ਨੇ ਪੁੰਗਰਨਾ ਜਾਂ ਫਸਲ ਬਣਨਾ ਉਹ ਉੱਥੇ ਮਿਲ ਗਿਆ ਉਹਨਾਂ ਨੂੰ। ਫਿਰ ਉਹਨਾਂ ਨੇ ਉਹਦੀਆਂ ਸਾਰੀਆਂ ਵੀ ਇਹ ਕਿੱਥੇ ਕਿੱਥੇ ਨੇ ਸਾਡੇ ਗੜਬੜ ਕੀਤੀ ਹੈ ਉਹਨਾਂ ਨੇ ਪ੍ਰੈਕਟਿਸ ਤੋਂ ਲੈ ਕੇ ਸਾਡੇ ਅਮਲ ਚ ਕਿੱਥੇ ਆਈ ਤੇ ਸਾਡੇ ਥੋਟ ਚ ਕਿੱਥੇ ਆ ਗਈ ਉਹਨਾਂ ਨੇ ਉਹ ਲਿਖਤਾਂ ਨੂੰ ਕੱਲੀ ਕੱਲੀ ਨੂੰ ਚੁੱਕ ਕੇ ਵੀ ਆਹ ਸਾਡੇ ਉਹਦੇ ਫਿੱਟ ਹੀ ਨੀ ਉਹ ਕੱਢੀਆਂ ਬਾਹਰ ਹਾਂ ਮਤਲਬ ਈਸਾ ਦੀ ਮਾਡਰਨ ਵਿਆਖਿਆ ਹਨਾ ਕ੍ਰਾਈਸਟ ਦੀ ਤੇ ਬਾਈਬਲ ਦੀ ਤਾਂ ਪਤਾ ਨੀ ਕਿੰਨੀ ਵਾਰ ਵਿਆਖਿਆ ਬਾਈਬਲ ਤੇ ਸੈਮੀਨਾਰ ਡਿਸਕਸ਼ਨਾਂ ਵੀ ਇਹ ਚ ਕਿੱਥੋਂ ਮਿਲਾਵਟ ਆ ਗਈ ਕਿਹੜੀ ਚੀਜ਼ ਇਹ ਚ ਗਲਤ ਹੈ ਮਤਲਬ ਨਥਿੰਗ ਸੇਕਰਡ ਜਿਹੜਾ ਸਧਾਰਨ ਮਨੁੱਖੀ ਬੁੱਧੀ ਨਾਲ ਉਹ ਧਰਮ ਨੂੰ ਮਾਪਣ ਲੱਗ ਗਏ ਜਿਸ ਤਰ੍ਹਾਂ ਹਾਂ ਬਿਲਕੁਲ ਉਹ ਕਹਿੰਦੇ ਵੀ ਹੈ ਹੀ ਮਨੁੱਖੀ ਰਚਨਾ ਬੰਦੇ ਦੇ ਬਣਾਏ ਨੇ ਤੇ ਇਸ ਕਰਕੇ ਉਹ ਸਕਰੂਟਨੀ ਤੋਂ ਬਾਹਰ ਨਹੀਂ ਉਹਨਾਂ ਨੇ ਫਿਰ ਉਹਦੇ ਉੱਤੇ ਮਤਲਬ ਟੀਕਾ ਟਿੱਪਣੀ ਪੜਚੋਲ ਕਰਤੀ ਸ਼ੁਰੂ ਤੇ ਉਹਦੀ ਕਾਂਟਾ ਛਾਂਟੀ ਵੀ ਆਹ ਵੀ ਵਿੱਚ ਮਿਲਾਵਟ ਆ ਗਈ ਆਹ ਵੀ ਆ ਗਈ ਇਹ ਕੰਮ ਉੱਥੇ ਦੋ ਸਦੀਆਂ ਚੱਲਿਆ ਲਗਾਤਾਰ ਉਹੀ ਫਿਰ ਇਹਨਾਂ ਨੇ ਇੱਥੇ ਜਦੋਂ ਇੱਥੇ ਰਾਜ ਨੈਚੁਰਲੀ ਫਿਰ ਉਹ ਮਤਲਬ ਉਹੀ ਚੱਲਦਾ ਉਹੀ ਫਾਰਮੂਲੇ ਉਹਨਾਂ ਨੇ ਇੱਥੇ ਅਪਣਾਏ ਇੱਥੇ ਫਿਰ ਉਹਨਾਂ ਨੇ ਆ ਕੇ ਇਹ ਗੱਲ ਲਿਆਂਦੀ ਵੀ ਤੁਹਾਡਾ ਤਾਂ ਤੁਹਾਡੇ ਪਿਛੜੇਵੇਂ ਦਾ ਕਾਰਨ ਹੀ ਆ ਪਿਆ ਤੁਹਾਡਾ ਧਰਮ ਹੀ ਤੁਹਾਡੇ ਪੈਰਾਂ 'ਚ ਜੂੜ ਬਣਿਆ ਬੈਠਾ ਕਿਉਂਕਿ ਜੋ ਧਰਮ ਓਰਿਜਨਲ ਸੀ ਗੁਰੂਆਂ ਦਾ ਉਹ ਤਾਂ ਰਿਹਾ ਹੀ ਨਹੀਂ ਇਹ ਤਾਂ ਇਹਨਾਂ ਨੇ ਪੰਡਤਾਂ ਨੇ ਕਾਜ਼ੀਆਂ ਨੇ ਤੇ ਸਾਡੇ ਸੀ ਵੀ ਜਥੇਦਾਰਾਂ ਨੇ ਕਹਿ ਲਓ ਜਾਂ ਜੋ ਵੀ ਸੀ ਹਾਲਾਂਕਿ ਸਾਡੇ ਤਾਂ ਕੋਈ ਪੁਜਾਰੀ ਹੈ ਹੀ ਨਹੀਂ ਹਾਂਜੀ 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 ਤੇ ਵੀ ਇਹਨਾਂ ਨੇ ਇਹ ਉਪਰ ਗ੍ਰੰਥੀਆਂ ਤੇ ਆ ਜਾਂਦਾ
ਜੋ ਵੀ ਹੈ ਵੀ ਇਹਨਾਂ ਨੇ ਇਹ ਗੜਬੜ ਕਰਤੀ ਆਪਦੀ ਲੁੱਟ ਕਾਇਮ ਕਰਨ ਵਾਸਤੇ ਇਹ ਗੱਲ ਬੜੀ ਕੈਲ ਕਰਦੀ ਹੈ ਲੋਕ ਹਾਂਜੀ ਹਾਂਜੀ ਵੀ ਉਹ ਤਾਂ ਵਪਾਰ ਬਣ ਗਿਆ ਤੇ ਵਪਾਰ ਬਣ ਵੀ ਜਾਂਦਾ ਹਾਂਜੀ ਹਾਂਜੀ ਇਹ ਕੋਈ ਰੌਲਾ ਵੀ ਨਹੀਂ ਇਸ ਵਾਸਤੇ ਉਹ ਫਿਰ ਲੋਕਾਂ ਨੂੰ ਪ੍ਰਵਾਨ ਹੋਣਾ ਸ਼ੁਰੂ ਹੋ ਗਿਆ ਸੋ ਮੇਰਾ ਕਹਿਣ ਤੋਂ ਇਹ ਭਾਵ ਸੀ ਵੀ ਇੱਥੇ ਵੀ ਜਿਵੇਂ ਪੱਛਮ ਦੇ ਵਿੱਚ ਇੱਕ ਉਹ ਜ਼ਮੀਨ ਮਿਲ ਗਈ ਇੱਥੇ ਵੀ ਲੋਕਾਂ ਨੂੰ ਇਹ ਗੱਲ ਜੱਚ ਗਈ ਵੀ ਅਸੀਂ ਪਛੜੇ ਹਾਂ ਤਾਂ ਹੀ ਅਸੀਂ ਗੁਲਾਮ ਹੋਏ ਹਾਂ ਇਹਨਾਂ ਨੇ ਜੇ ਜਿੱਤੀ ਹੈ ਦੁਨੀਆ ਤਾਂ ਕਿਸੇ ਗੱਲ ਕਰਕੇ ਜਿੱਤੀ ਹੈ ਨਾ ਉਹ ਗੱਲ ਇਹ ਹੈ ਵੀ ਇਹਨਾਂ ਕੋਲ ਐਡਵਾਂਸਡ ਗਿਆਨ ਹੈ ਇਹਦਾ ਮਤਲਬ ਫਿਰ ਸਿੱਖ ਹਲਕਿਆਂ 'ਚ ਜਿਹੜੀ ਸਿੱਖੀ ਦੇ ਪ੍ਰਚਾਰ ਕਰਨ ਵਾਲੇ ਲੋਕ ਸੀ ਉਹਨਾਂ ਨੇ ਉਸ ਵਿਆਖਿਆ ਪ੍ਰਣਾਲੀ ਨੂੰ ਉਦੋਂ ਅਪਣਾਇਆ ਤਰਕਵਾਦੀ ਵਿਆਖਿਆ ਪ੍ਰਣਾਲੀ ਨੂੰ ਹਨਾ ਨਹੀਂ ਉਹਨਾਂ ਨੇ ਨਹੀਂ ਅਪਣਾਇਆ ਜਿਹੜੇ ਤਾਂ ਪਰੰਪਰਾਗਤ ਸੀਗੇ ਉਹਨਾਂ ਨੇ ਨਹੀਂ ਹੰਦੂ ਹੋਰ ਹਾਂ ਪਰ ਊਂ ਜਿਹੜੇ ਸਾਡੇ ਪੜ੍ਹੇ ਲਿਖੇ ਸਿੱਖ ਆ ਗਏ ਹਾਂਜੀ ਜਿੱਥੋਂ ਜਿਹਨੂੰ ਇਹਨੂੰ ਸਿਖਾਇਆ ਨਾ ਵੀ ਸਿੱਖਾਂ ਦੇ ਵਿੱਚ ਪੁਨਰ ਜਾਗਰਨ ਦੀ ਲਹਿਰ ਹਾਂਜੀ ਹਾਂਜੀ ਉਹ ਆਉਣੀ ਹੁੰਦੀ ਹੈ ਉਹ ਜਦੋਂ ਪੱਛਮੀ ਵਿਦਿਆ ਗ੍ਰਹਿਣ ਕੀਤੀ ਉਹ ਪੜ੍ਹ ਕੇ ਸਾਡੇ ਬੰਦਿਆਂ ਨੂੰ ਵੀ ਲੱਗਿਆ ਪੜ੍ਹਿਆ ਲਿਖਿਆ ਨੂੰ ਵੀ ਸਾਡੇ ਕੁਛ ਤਾਂ ਗੜਬੜਾ ਹੈਗੀ ਹੈ ਸਮਾਜ 'ਚ ਵੀ ਹੈ ਤੇ ਈਵਨ ਸਾਡੇ ਧਰਮ ਦੀ ਵਿਆਖਿਆ 'ਚ ਵੀ ਹੈ ਪ੍ਰਚਾਰ ਦੇ ਸਾਧਨਾਂ 'ਚ ਵੀ ਹੈ ਤਰੀਕਿਆਂ 'ਚ ਵੀ ਹੈ ਉਹ ਉਹਨਾਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ ਉਹ ਫਿਰ ਨੈਚੁਰਲੀ ਹੁੰਦਾ ਵੀ ਤੁਸੀਂ ਜਿੱਤੇ ਹੋਏ ਨੂੰ ਵੱਡਾ ਮੰਨ ਲਿਆ ਸੁਪੀਰੀਅਰ ਮੰਨ ਲਿਆ ਫਿਰ ਉਹਦੀ ਨਕਲ ਕਰਨੀ ਠੀਕ ਹੈ ਠੀਕ ਹੈ ਉਹ ਫਿਰ ਇੱਕ ਗੱਲ ਤਾਂ ਉਹਨੂੰ ਇਹ ਲੱਗਦੀ ਸੀ ਵੀ ਯਾਰ ਇਹ ਦੇਖ ਲਾ ਉੱਥੋਂ ਫਿਰ ਉੱਠ ਕੇ ਯੂਰਪ ਚੋਂ ਸਾਰੀ ਦੁਨੀਆਂ ਚ ਇਹਨਾਂ ਦੇ ਕਿੰਨੇ ਈਸਾਈ ਬਣਾ ਦੇ ਇਹਨਾਂ ਉਹਦਾ ਕਾਰਨ ਇਹ ਵੀ ਇਹ ਜੋ ਕੰਮ ਕਰਦੇ ਨੇ ਪ੍ਰੋਫੈਸ਼ਨਲ ਤਰੀਕੇ ਨਾਲ ਕਰਦੇ ਇਹ ਬਕਾਇਦਾ ਟ੍ਰੇਨ ਕਰਦੇ ਨੇ ਆਪਦੇ ਪ੍ਰਚਾਰਕਾਂ ਨੂੰ ਜਿਹਨੂੰ ਮਿਸ਼ਨਰੀ ਕਹਿੰਦੇ ਹਾਂਜੀ ਹਾਂਜੀ ਤੇ ਮਿਸ਼ਨਰੀਆਂ ਚ ਇਹ ਪੂਰਾ ਉਹ ਜਜ਼ਬਾ ਸਪਿਰਿਟ ਤੇ ਉਹ ਸਕਿੱਲ ਭਰ ਕੇ ਤੋਰਦੇ ਤੇ ਜਿਹਦੇ ਕਰਕੇ ਉਹ ਲੋਕਾਂ ਚ ਕਾਮਯਾਬ ਹੋ ਜਾਂਦੇ ਨੇ ਧਰਮ ਦਾ ਫਲਾਹ ਹੋ ਰਿਹਾ ਹਾਂ ਸਾਡੇ ਇਹ ਕੰਮ ਹੈ ਨੀ ਸਾਡੇ ਜਿਹੜੇ ਡੇਰੇ ਨੇ ਉਹ ਤਾਂ ਬਣ ਗਏ ਦੂਜੀ ਤਰ੍ਹਾਂ ਦੇ ਪਿਛਾਖੜੀ ਹਾਂਜੀ ਹਾਂਜੀ ਉਹ ਭਾਵਨਾ ਆ ਗਈ ਉਹਨਾਂ ਵਿੱਚ ਹਾਂ ਵੀ ਉਹ ਤਾਂ ਪਿਛਲੀ ਜੀ ਸੋਚ ਤੇ ਖੜੇ ਨੇ ਤੇ ਉਹਨਾਂ ਦਾ ਤਾਂ ਕੋਈ ਰੋਲ ਵੀ ਨੀ ਸੋਸਾਇਟੀ ਚ ਜਾਂ ਬੜਾ ਮਾੜਾ ਹੀ ਹੈ ਹਾਂਜੀ ਹਾਂਜੀ ਤੇ ਉਹ ਇਸ ਕਰਕੇ ਉਹਨਾਂ ਨੇ ਉਹਨਾਂ ਤੇ ਮਤਲਬ ਇਹ ਕਿਹਾ ਵੀ ਸਾਨੂੰ ਵੀ ਇਹਨਾਂ ਨੂੰ ਪ੍ਰੋਫੈਸ਼ਨਲ ਤਿਆਰ ਕਰਨੇ ਚਾਹੀਦੇ ਜਿੱਥੋਂ ਫਿਰ ਇਹ ਥੌਟ ਆਇਆ ਮਿਸ਼ਨਰੀ ਕਾਲਜ ਸਿੱਖਾਂ ਨੂੰ ਵੀ ਖੋਲਣੇ ਚਾਹੀਦੇ ਵੀ ਆਪਦੇ ਧਰਮ ਪ੍ਰਚਾਰਕਾਂ ਵਾਸਤੇ ਇੱਕ ਟ੍ਰੇਨਿੰਗ ਦੇ ਸੈਂਟਰ ਖੋਲੇ ਜਾਣ ਉਹ ਫਿਰ ਮਿਸ਼ਨਰੀ ਕਾਲਜ ਖੋਲਣੇ ਸ਼ੁਰੂ ਹੋਏ ਹੁਣ ਇਹ ਜਿਹੜੀ ਸ਼ਬਦ ਹੈ ਮਿਸ਼ਨਰੀ ਇਹ ਤਾਂ ਸਾਡਾ ਤਾਂ ਹੈ ਹੀ ਹਾਂਜੀ ਹਾਂਜੀ ਇਹ ਵੀ ਪੱਛਮੀ ਸ਼ਬਦ ਹੈ ਪੱਛਮੀ ਪਰੰਪਰਾ ਚੋਂ ਆਇਆ ਤੇ ਉਹਦੀ ਨਕਲ ਹੈ ਹਾਂਜੀ ਹਾਂਜੀ ਤੇ ਜਦੋਂ ਨਕਲ ਕਰਾਂਗੇ ਤਾਂ ਸਾਡੀ ਆਪਦੀ ਮੌਲਿਕਤਾ ਨਹੀਂ ਰਹੂ ਨਹੀਂ ਰਹੂਗੀ ਠੀਕ ਨਾ ਸੋ ਉੱਥੇ ਫਿਰ ਖੁੱਲੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਖੁੱਲਿਆ ਫਿਰ ਚਲੋ ਬਾਕੀ ਸਾਰੇ ਥਾਵਾਂ ਤੇ ਵੀ ਸੋ ਗੱਲ ਇਹ ਸੀ ਵੀ ਇਹਨਾਂ ਨੂੰ ਉਸੇ ਤਰ੍ਹਾਂ ਤਿਆਰ ਕੀਤਾ ਜਾਵੇ ਉਹਨਾਂ ਵਾਂਗੂ ਈਸਾਈਆਂ ਤੇ ਇਹ ਆਪਦਾ ਜਾ ਕੇ ਜਗ੍ਹਾ ਜਗ੍ਹਾ ਤੇ ਪ੍ਰਚਾਰ ਕਰਨ ਇੱਥੇ ਫਿਰ ਆ ਕੇ ਦੋ ਪੈਰਲਲ ਚੱਲ ਪਈਆਂ ਧਰਾਵਾਂ ਵਿਆਖਿਆ ਪ੍ਰਣਾਲੀ ਦੀ ਇੱਕ ਵਿਆਖਿਆ ਪ੍ਰਣਾਲੀ ਰਵਾਇਤੀ ਹੈ ਹਾਂਜੀ ਹਾਂਜੀ ਜਿਹੜੀ ਜਿਹਨੂੰ ਅਸੀਂ ਸੰਪਰਦਾਇਕ ਕਹਿੰਦੇ ਨੇ ਹਾਂਜੀ ਹਾਂਜੀ ਉਹਦੇ ਚ ਕੋਈ ਇੱਕ ਨਹੀਂ ਸੀ ਉਹਦੇ ਚ ਪਲੂਰੈਲਿਟੀ ਬਹੁਤ ਬਹੁਤ ਸੀ ਹਾਂਜੀ ਹਾਂਜੀ ਖੂਬਸੂਰਤੀ ਇਹੀ ਹੈ ਉਹ ਚ ਨਿਰਮਲੇ ਵੀ ਹੈ ਉਹਦੇ ਚ ਉਦਾਸੀ ਵੀ ਹੈ ਉਹਦੇ ਚ ਜਿਹੜੀ ਸੀਗੀ ਆਪਣੇ ਦਮਦਮੀ ਟਕਸਾਲ ਇਸ ਤਰ੍ਹਾਂ ਦੇ ਹੋਰ ਬੜੇ ਛੋਟੇ ਵੱਡੇ ਔਰ ਸਾਰਿਆਂ ਨੂੰ ਐਕਸੈਪਟੈਂਸ ਆ ਸਾਰਿਆਂ ਨੂੰ ਐਕਸੈਪਟੈਂਸ ਆ ਵੀ ਤੁਮਕੋ ਤੁਹਾਰਾ ਖੂਬ ਹਮਾਰਾ ਖੂਬ ਓਡਾ ਕੋਈ ਕੰਪੀਟੀਸ਼ਨ ਬਣੀ ਘੱਟ ਥਰੋਟ ਇੱਕ ਦੂਜੇ ਨਾਲ ਕੋਈ ਵੈਰ ਭਾਵ ਬਣੀ ਪਰ ਇਹ ਵੀ ਉਹ ਤੁਸੀਂ ਆਪਦਾ ਕਰੋ ਅਸੀਂ ਆਪਦਾ ਕਰੀ ਜਾਂਦੇ ਹਾਂ ਇੱਕ ਮੋਟੀ ਜੀ ਇਹ ਸਮਝ ਅਪਣਾ ਕੇ ਇਹ ਸਾਡੀਆਂ ਟ੍ਰੈਡੀਸ਼ਨਲ ਸੋਸਾਇਟੀ ਦੀ ਖੂਬਸੂਰਤੀ ਸੀ ਹੁਣ ਜਿਹੜਾ ਮਾਡਰਨ ਥਾਟ ਹੈ ਉਹ ਨਹੀਂ ਉਹ ਤਾਂ ਉੱਥੇ ਸਰਟਨਟੀ ਤੇ ਯੂਨੀਫਾਰਮਿਟੀ ਤੇ ਆਇਆ ਇਕਸਾਰਤਾ ਚਾਹੀਦੀ ਹੈ ਹਾਂ ਨਾ ਵੀ ਇੱਕੋ ਹੀ ਚੀਜ਼ ਠੀਕ ਹੋਊ ਨਾ ਦੋ ਚੀਜ਼ਾਂ ਕਿਵੇਂ ਠੀਕ ਹੋ ਸਕਦੀ ਵੀ ਉਹ ਐਕਸੈਪਟੈਂਸ ਨੂੰ ਉਹ ਪ੍ਰਭਾਵ ਨਹੀਂ ਨਾ ਉਹਨਾਂ ਨੇ ਵੀ ਫਿਰ ਜਿਹੜੀ ਇੱਕ ਠੀਕ ਹੈ ਉਹੀ ਚੱਲੇ ਦੂਜੇ ਨੂੰ ਹਾਂਜੀ ਹਾਂਜੀ ਉਹਨਾਂ ਨੇ ਉਹ ਦੂਜੀ ਖਤਮ ਕਰਨੀ ਹੁੰਦੀ ਇਹ ਟੈਂਡੈਂਸੀ ਉਹਦੇ ਚ ਪਈ ਹੈ ਸੋ ਇਸ ਕਰਕੇ ਜਿਹੜੇ ਤਾਂ ਪਹਿਲਾ ਪੋਚ ਆਇਆ ਹਾਂਜੀ ਹਾਂਜੀ ਮਿਸ਼ਨਰੀ ਦਾ ਹਾਂ ਇਹੀ ਹੈ ਵੀ ਉੱਥੇ ਵੀ ਇਹ ਆਇਆ ਵੀ ਜਿਹੜੇ ਜਿਹੜੇ ਜਦੋਂ ਰਵਾਇਤੀ ਤੌਰ ਤੇ ਸ਼ੁਰੂ ਹੋਇਆ ਨਾ ਮਿਸ਼ਨਰੀ ਕਾਲਜਾਂ ਦਾ ਵੀ ਪ੍ਰੋਸੈਸ ਉਹਦੇ ਵਿੱਚ ਰਵਾਇਤੀ ਵਿਆਖਿਆ ਪ੍ਰਣਾਲੀ ਨਾਲ ਕੋਈ ਕੋਈ ਕੰਪੀਟੀਸ਼ਨ ਨਹੀਂ ਸੀ ਕੋਈ ਕੋਈ ਇੱਕ ਤਰ੍ਹਾਂ ਇੱਕ ਦੂਜੇ ਦੀਆਂ ਜੜਾਂ ਵੱਢਣ ਜਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਲੀ ਪਰੰਪਰਾ ਨਹੀਂ ਸੀ ਉਹ ਕਾਫੀ ਦੇਰ ਕੋ ਐਗਜ਼ਿਸਟ ਕਰਦੇ ਰਹੇ ਹਾਂ ਵਖਰੇਵਾਂ ਸੀ ਹਾਂਜੀ ਹਾਂਜੀ
ਵਖਰੇਵਾ ਸੀ ਤੇ ਇਹ ਵੀ ਕਹਿੰਦੇ ਸੀ ਕਿ ਮਤਲਬ ਵੀ ਸਾਡਾ ਆਹ ਵੱਧ ਠੀਕ ਹੈ ਪਰ ਅੱਜ ਨੂੰ ਨਹੀਂ ਸੀ ਮਤਲਬ ਇਸ ਤਰ੍ਹਾਂ ਇੰਟੋਲਰੈਂਸ ਨਹੀਂ ਸੀ ਹਾਂਜੀ ਹਾਂਜੀ ਉਹ ਸਹਿਣ ਹੁੰਦਾ ਸੀ ਵੀ ਇਹ ਇਹ ਇਹਨਾਂ ਦਾ ਆਪਦਾ ਪਰ ਸਾਡੀ ਆ ਹੈ ਠੀਕ ਹੈ ਇਹ ਮਾਡਰਨ ਹੈ ਸਾਡੀ ਇਹਨਾਂ ਦੀ ਪਰੰਪਰਾਗਤ ਹੈ ਤੇ ਉਹਦੇ ਚ ਚਲੋ ਉਹ ਚੱਲਿਆ ਹੁਣ ਜਿਹੜੇ ਪਹਿਲੇ ਇਹ ਆਏ ਮਿਸ਼ਨਰੀ ਉਹ ਇੰਨੇ ਬੇਮੁਖ ਨਹੀਂ ਸੀ ਉਹ ਨਾ ਗੁਰੂ ਤੋਂ ਨਾ ਗੁਰਬਾਣੀ ਤੋਂ ਬਿਲਕੁਲ ਬੇਮੁਖ ਕੀ ਮਤਲਬ ਪੂਰੀ ਸ਼ਰਧਾ ਬੇਮੁਖ ਤਾਂ ਸ਼ਬਦ ਨੀ ਇੱਥੇ ਠੀਕ ਹੈ ਨਾ ਉਹ ਬੇਮੁਖ ਹੈ ਹੀ ਨਹੀਂ ਸੀ ਉਹ ਸਿਰਫ ਇਹ ਸੀ ਵੀ ਉਹਨਾਂ ਦੀ ਇੱਕ ਵਿਆਖਿਆ ਵੱਖਰੀ ਸੀ ਬਹੁਤ ਥੋੜਾ ਫਰਕ ਸੀ ਰਵਾਇਤੀ ਵਿਆਖਿਆ ਪ੍ਰਣਾਲੀ ਨਾਲੋਂ ਫਰਕ ਭਾਵੇਂ ਵੱਡਾ ਵੀ ਹੋਵੇ ਪਰ ਉਹ ਇੰਟੋਲਰੈਂਸ ਨਹੀਂ ਸੀ ਠੀਕ ਹੈ ਜੀ ਫਰਕ ਤਾਂ ਸੀਗੇ ਸੀ ਤਾਂ ਉਹਨਾਂ ਦੀ ਤਰਕਵਾਦੀ ਵਿਆਖਿਆ ਉਹਦਾ ਲੌਜਿਕ ਤਾਂ ਉਧਰ ਨੂੰ ਫਿਰ ਜਾਣਾ ਹੀ ਸੀ ਪੱਛਮ ਵੱਲ ਨੂੰ ਹਾਂਜੀ ਹਾਂ ਪਰ ਇੱਕਦਮ ਨਹੀਂ ਨਾ ਜਾਂਦਾ ਕੋਈ ਵੀ ਚੀਜ਼ ਦਾ ਇੱਕ ਪ੍ਰੋਸੈਸ ਹੈ ਤੇ ਉਦੋਂ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਮੈਂ ਉੱਥੇ ਪਹੁੰਚ ਜੂ ਉਦੋਂ ਜਿਹੜਾ ਪਹਿਲਾ ਕਦਮ ਬੰਦਾ ਧਰਦਾ ਉਹਨੂੰ ਇਹ ਨੀ ਪਤਾ ਹੁੰਦਾ ਇਹਦਾ ਅੰਤ ਕੀ ਹੋਣਾ ਜਾ ਕੇ ਕਿੰਨਾ ਗਿਰਾਵਟ ਆਉਣੀ ਹੈ ਜਦੋਂ ਰਾਹ ਪਾਠ ਦੇਣ ਤੁਸੀਂ ਦੇਖੋ ਕਿੰਨਾ ਕੁ ਵਿਰਥ ਹੁੰਦੀ ਹੈ ਹਾਂਜੀ ਹਨਾ ਇੰਚਾਂ ਦੀ ਹੁੰਦੀ ਹੈ ਫਿਰ ਉਹ ਮੀਲਾਂ ਦੇ ਨਾਲ ਹੋ ਜਾਂਦੇ ਪੈ ਜਾਂਦੀ ਹੈ ਇਹ ਤਾਂ ਗਾਹਾਂ ਜਾ ਕੇ ਉਦੋਂ ਨੀ ਪਤਾ ਲੱਗਦਾ ਸੋ ਮੇਰਾ ਕਹਿਣ ਤੋਂ ਭਾਵ ਹੈ ਵੀ ਵਿਥ ਸੀਗੀ ਪਰ ਉਹ ਇੰਚਾਂ ਚ ਸੀ ਤੇ ਇੱਕ ਦੂਜੇ ਨਾਲ ਉਸ ਤਰ੍ਹਾਂ ਨਹੀਂ ਸੀ ਉਹਨਾਂ ਦੇ ਜੀਵਨ ਵੀ ਉਹਨਾਂ ਦੀ ਸ਼ਰਧਾ ਉਹਨਾਂ ਦੀ ਮਰਿਆਦਾ ਉਹ ਸਭ ਕੁਛ ਉਵੇਂ ਸੀ ਤੇ ਇਸ ਕਰਕੇ ਉਦੋਂ ਉੱਥੇ ਕੋਈ ਵੱਡੇ ਮਸਲੇ ਖੜੇ ਨਹੀਂ ਇਵਨ ਜਿੱਦਾਂ ਪ੍ਰਿੰਸੀਪਲ ਹਰਭਜਨ ਸਿੰਘ ਆਉਂਦੇ ਆ ਲੁਧਿਆਣੇ ਵਾਲੇ ਜਿਨ੍ਹਾਂ ਦੀ ਰਹਿਨੁਮਾਈ ਹੇਠ ਉਹਨਾਂ ਨੇ ਵੱਡਾ ਕਾਰਜ ਕੀਤਾ ਉਹਨਾਂ ਨੇ ਵੱਡਾ ਕੀਤਾ ਉਹਨਾਂ ਦੇ ਜਿਹੜੇ ਹੈਗੇ ਆ ਸਟੂਡੈਂਟ ਹਾਂਜੀ ਹਾਂਜੀ ਉਹ ਤੁਸੀਂ ਦੇਖੋ ਕਿੱਥੇ ਕਿੱਥੇ ਪਹੁੰਚੇ ਨਾ ਉਹਦਾ ਕੋਈ ਹਿਸਾਬ ਹੀ ਨਹੀਂ ਹਾਂਜੀ ਹਾਂਜੀ ਤੇ ਮੈਂ ਵੀ ਮਿਲਿਆ ਉਹਨਾਂ ਨੂੰ ਤੇ ਉਹ ਮਤਲਬ ਉਹ ਕੋਈ ਇਹੋ ਜਿਹੇ ਨਹੀਂ ਸੀਗੇ ਉਹ ਅੱਜ ਦੇ ਮਿਸ਼ਨਰੀਆਂ ਇਹ ਫਿਰ ਵਿਗਾੜ ਇੱਕ ਤਾਂ ਵਿਗਾੜ ਪੈਣੇ ਸ਼ੁਰੂ ਹੋਏ ਤੇ ਦੂਜਾ ਇਹਨਾਂ ਇਹਨਾਂ ਇਸ ਵਿਗੜੀ ਹੋਈ ਵਿਚਾਰਧਾਰਾ ਨੂੰ ਐਕਸੈਪਟੈਂਸ ਜਿਹੜੀ ਮਿਲਣੀ ਸ਼ੁਰੂ ਹੋਈ ਹਨਾ ਸਿੱਖ ਪੰਥ ਵਿੱਚ ਇਹ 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 ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਇਹਨੂੰ ਸਾਰੇ ਦੇਖੋ ਉਹ ਜਿਹੜੇ ਸੀ ਨਾ ਇਹ ਇੱਕ ਸਟੇਜ ਤੇ ਜਾ ਕੇ ਇਹ ਮਸਲੇ ਖੜੇ ਹੋਣੇ ਸ਼ੁਰੂ ਹੋ ਗਏ ਸੀਗੇ ਵੀ ਜਦ ਸਾਡੇ ਕੋਈ ਯੂਨੀਫਾਰਮਿਟੀ ਵੀ ਸਾਡੀ ਇੱਕ ਸਮਝ ਹੋਣੀ ਚਾਹੀਦੀ ਹੈ ਜਿਵੇਂ ਮਰਿਆਦਾ ਬਾਰੇ ਹੁਣ ਇਹ ਸਭ ਨੂੰ ਪਤਾ ਵੀ ਅੱਡ ਅੱਡ ਡੇਰਿਆਂ ਦੀਆਂ ਅੱਡ ਅੱਡ ਸੰਪਰਦਾਵਾਂ ਦੀਆਂ ਅੱਡ ਅੱਡ ਮਰਿਆਦਾਵਾਂ ਚੱਲਦੀਆਂ ਹਾਂਜੀ ਹਾਂਜੀ ਹੁਣ ਜਦੋਂ ਪੰਥ ਬਣੇ ਆਪਣਾ ਸਟਰਗਲ ਚ ਪਿਆ ਗੁਰਦੁਆਰੇ ਮੁਕਤ ਕਰਵਾ ਲਏ ਗੁਰਦੁਆਰਿਆਂ ਦੇ ਪ੍ਰਬੰਧ ਕਰਨੇ ਸੀ ਉੱਥੇ ਇਹ ਸਵਾਲ ਆਉਣਾ ਹੀ ਸੀ ਵੀ ਮਹੰਤ ਕੀ ਕਰਦੇ ਸੀ ਅਸੀਂ ਗੁਰਮਤ ਮੁਤਾਬਕ ਕੀ ਠੀਕ ਹੈ ਕੀ ਗਲਤ ਹੈ ਇਹ ਸਵਾਲ ਖੜੇ ਹੋਣੇ ਸੀ ਠੀਕ ਹੈ ਜੀ ਹੁਣ ਉਹ ਸਾਰੀ ਸਟਰਗਲ ਚ ਸੰਤ ਜਿਹੜੇ ਭਾਈ ਰਣਧੀਰ ਸਿੰਘ ਜੀ ਹੈ ਭਾਈ ਸਾਹਿਬ ਭਾਈ ਰਣਧੀਰ ਸਿੰਘ ਉਹ ਵੀ ਸਰਗਰਮ ਸੀਗੇ ਹਾਂਜੀ ਹਾਂਜੀ ਇਧਰੋਂ ਜਿਹੜੇ ਇਹ ਹੈਗੇ ਦਮਦਮੀ ਟਕਸਾਲ ਵਾਲੇ ਇਹ ਤਾਂ ਇਹ ਵੀ ਸੀ ਹੋਰ ਬੜੇ ਸੀਗੇ ਹੋਰ ਸੰਪਰਦਾਵਾਂ ਵੀ ਬਹੁਤ ਸੀ ਇੱਕ ਇਹ ਹੋਇਆ ਸੀ ਅਵਤਾਰ ਸਿੰਘ ਵੀ ਅੰਗਰੇਜ਼ਾਂ ਵੇਲੇ ਜਿਹੜੀ ਫੌਜ ਹੈ ਫੌਜ ਦੇ ਵਿੱਚ ਸਿੱਖੀ ਬਹੁਤ ਸੀ ਉਹਦੇ ਆਪਦੇ ਕਾਰਨ ਹੈ ਹਾਂਜੀ ਉਹਦੇ ਕਾਰਨ ਇਹ ਹੈ ਵੀ ਅੰਗਰੇਜ਼ਾਂ ਨੂੰ ਇਹ ਲੱਗਦਾ ਸੀ ਵੀ ਇਹ ਜਿਹੜੀ ਬਹਾਦਰੀ ਹੈ ਇਹਨਾਂ ਦੀ ਉਹ ਹੈ ਹੀ ਧਾਰਮਿਕ ਵਿਸ਼ਵਾਸ ਤੇ ਸ਼ਰਧਾ ਤੇ ਖੜੀ ਤੇ ਇਹਨਾਂ ਦਾ ਉਹ ਵਿਸ਼ਵਾਸ ਤੇ ਸ਼ਰਧਾ ਨਾ ਟੁੱਟੀ ਇੱਕ ਪਾਸੇ ਤਾਂ ਉਹ ਮਾਡਰਨਿਟੀ ਧਰਮ ਵਿੱਚ ਲਿਆ ਰਹੇ ਨੇ ਦੂਜਾ ਆਪਣੀਆਂ ਲੋੜਾਂ ਲਈ ਉਹ ਫੌਜ ਵਿੱਚ ਉਹ ਰਵਾਇਤਾਂ ਰੱਖ ਰਹੇ ਨੇ ਇਹ ਚੱਲਦਾ ਹੁੰਦਾ ਹੈ ਅਸੀਂ ਕਈ ਵਾਰ ਚੀਜ਼ਾਂ ਨੂੰ ਬਲੈਕ ਐਂਡ ਵਾਈਟ ਚ ਦੇਖਦੇ ਉਹਨਾਂ ਨੇ ਫਿਰ ਆ ਕਿਉਂ ਕਰ ਲਿਆ ਜੇ ਕਰ ਲਿਆ ਕੋਈ ਸ਼ੱਕ ਹੈ ਇਹ ਐ ਨਹੀਂ ਹੁੰਦਾ ਹਾਂਜੀ ਹਾਂਜੀ ਇੱਕੋ ਹੀ ਮੌਕੇ ਤੇ ਉਹਨਾਂ ਦੀਆਂ ਜਿਹੜੀਆਂ ਲੋੜਾਂ ਡਬਲ ਸਟੈਂਡਰਡਸ ਰਹੇ ਉਹ ਹੁੰਦੇ ਇਹ ਹਮੇਸ਼ਾ ਹੀ ਰਹੂਗਾ ਨਹੀਂ ਤਾਂ ਉਹ ਰਾਜ ਹੀ ਨਾ ਕਰ ਸਕਣ ਠੀਕ ਹੈ ਜੇ ਇਹ ਅੱਜ ਦੇ ਮਿਸ਼ਨਰੀਆਂ ਅੱਗੇ ਹੋਣ ਉਹਨਾਂ ਨੇ ਇਹ ਗੱਲ ਰੱਖੀ ਫਲੈਕਸੀਬਿਲਟੀ ਦਿੱਤੀ ਠੀਕ ਹੈ ਰਾਦਰ ਪ੍ਰਮੋਟ ਕੀਤਾ ਵੀ ਉੱਥੇ ਫੌਜ ਦੇ ਵਿੱਚ ਉਹ ਵੀ ਜਿਹੜਾ ਬੰਦਾ ਰਹਿਤ ਮਰਿਆਦਾ ਵਾਲਾ ਨੀ ਸਰੂਪ ਵਾਲਾ ਨੀ ਉਹ ਨੀ ਉਹਨਾਂ ਨੇ ਪ੍ਰਵਾਨ ਨਹੀਂ ਸੀ ਪ੍ਰਵਾਨ ਨਹੀਂ ਸੀ ਫਿਰ ਹਰ ਛਾਉਣੀ ਚ ਗੁਰੂ ਗ੍ਰੰਥ ਸਾਹਿਬ ਗ੍ਰੰਥੀ ਗੁਰਦੁਆਰਾ ਤੇ ਉਹਨੂੰ ਪਤਾ ਸੀ ਵੀ ਇਹਨਾਂ ਦੀ ਜਿਹੜੀ ਵਫਾਦਾਰੀ ਹੈ ਤੇ ਬਹਾਦਰੀ ਹੈ ਉਹ ਤਾਂ
ਖੜੀ ਹੈ ਤੇ ਇੱਥੇ ਗੁਰੂ ਨਾਲ ਪਿਆਰ ਚੋਂ ਖੜੀ ਹੈ ਖੜੀ ਹੈ ਅੱਛਾ ਹੁਣ ਉਹ ਤਾਂ ਆਪਦੇ ਹਿੱਤਾਂ ਵਾਸਤੇ ਕਰਦੇ ਸੀ ਹਾਂਜੀ ਹਾਂਜੀ ਪਰ ਹੁਣ ਭਾਵੇਂ ਆਪਦੇ ਹਿੱਤਾਂ ਵਾਸਤੇ ਕਰਦੇ ਸੀ ਜਿਹਦੇ ਚ ਧਰਮ ਦਾ ਜਜ਼ਬਾ ਪ੍ਰਫੁੱਲਤ ਹੋ ਉਹਦਾ ਇੱਕ ਆਪਦਾ ਵੀ ਤਾਂ ਲੌਜਿਕ ਹੈ ਡਾਇਨਾਮਿਕਸ ਹੈ ਹੌਲੀ ਹੌਲੀ ਕੁਛ ਬੰਦਿਆਂ ਦੇ ਵਿੱਚ ਇਹ ਗੱਲ ਆਉਣੀ ਸ਼ੁਰੂ ਹੋ ਗਈ ਹਾਂਜੀ ਵੀ ਅਸੀਂ ਗੁਲਾਮੀ ਕਿਉਂ ਕਬੂਲ ਕਰੀਏ ਤੁਸੀਂ ਦੇਖੋ ਜਿਹੜੇ ਗਦਰ ਪਾਰਟੀ ਚ ਗਏ ਬੰਦੇ ਉਹਨਾਂ ਚੋਂ ਮੈਜੋਰਿਟੀ ਫੌਜ ਚੋਂ ਗਏ ਠੀਕ ਹੈ ਬਗਾਵਤਾਂ ਕਰਕੇ ਤੇ ਸਿੱਖੀ ਨਾਲ ਐਨ ਅਟੁੱਟ ਪਿਆਰ ਵਾਲੇ ਪਿਆਰ ਸੀਗੇ ਕੁਛ ਬੰਦੇ ਚਲੇ ਗਏ ਗਦਰ ਪਾਰਟੀ ਚ ਕੁਛ ਜਿਹੜੇ ਸ਼ਰਧਾ ਵਾਲੇ ਸੀ ਉਹਨਾਂ ਨੇ ਆਪਦਾ ਮਿਸ਼ਨ ਬਣਾ ਲਿਆ ਵੀ ਅਸੀਂ ਧਰਮ ਪ੍ਰਚਾਰ ਕਰਨਾ ਉਸੇ ਸਪਿਰਿਟ ਚ ਬਿਲਕੁਲ ਬਿਲਕੁਲ ਉਹ ਫਿਰ ਅਸੀਂ ਜਿਹਨੂੰ ਕਹਿੰਦੇ ਹਾਂ ਅਖੀਰ ਨੂੰ ਸੰਤ ਇੱਕ ਧਾਰਾ ਸ਼ੁਰੂ ਹੋਈ ਹਾਂਜੀ ਵੀ ਸੰਤ ਬਣਨੇ ਸ਼ੁਰੂ ਹੋਏ ਜਿਵੇਂ ਹਰਖੋਵਾਲ ਦਾ ਡੇਰਾ ਜਿਆਣ ਵਾਲਾ ਇਹ ਮੁੱਢਲੇ ਕੇਂਦਰ ਸੀ ਉਹਨਾਂ ਦੇ ਸਿੱਖੀ ਪ੍ਰਚਾਰ ਦੇ ਹਾਂਜੀ ਮਤਲਬ ਇਹ ਕਹਿ ਲਓ ਵੀ ਉਹ ਉਹਨਾਂ ਨੇ ਸੰਤ ਪੈਦਾ ਕਰਨ ਦੇ ਅੱਡੇ ਬਣਾ ਲਏ ਸੀ ਕਿਸੇ ਮਾੜੀ ਭਾਵਨਾ ਨਾਲ ਨਹੀਂ ਵੀ ਧਰਮ ਦਾ ਪ੍ਰਚਾਰ ਉਦੋਂ ਉਹ ਟੋਟਲ ਡੈਡੀਕੇਟਡ ਇੱਕ ਸਿੱਖ ਦੇ ਵਾਂਗ ਉਹਨਾਂ ਦਾ ਜੀਵਨ ਉਹਨਾਂ ਦੀ ਸ਼ਰਧਾ ਉਹਨਾਂ ਦਾ ਗੁਰਬਾਣੀ ਨਾਲ ਪਿਆਰ ਉਹ ਸਭ ਕੁਛ ਉਵੇਂ ਸੀ ਠੀਕ ਹੈ ਜੀ ਠੀਕ ਹੈ ਨਾ ਉਹ ਵੀ ਬੰਦੇ ਫੌਜ ਚੋਂ ਆ ਕੇ ਕੁਛ ਬੰਦੇ ਬਗਾਵਤ ਦੇ ਰਾਹ ਪਏ ਕੁਛ ਧਰਮ ਪ੍ਰਚਾਰ ਦੇ ਰਾਹ ਪਏ ਕਈ ਇਤਿਹਾਸਕਾਰ ਬਣ ਗਏ ਇਹ ਅੱਡ ਅੱਡ ਸੀਗਾ ਗਲਤ ਹੈ ਇੱਕ ਜਾਗਰਤੀ ਆ ਗਈ ਵੀ ਅਸੀਂ ਭਾਈ ਹੁਣ ਆਹ ਗੱਲਾਂ ਕੌਮ ਦੇ ਵਿੱਚ ਇਕਦਮ ਲੜਾਈ ਨਹੀਂ ਸ਼ੁਰੂ ਹੁੰਦੀ ਹਾਂਜੀ ਹਾਂਜੀ ਉਹਦੀ ਗਰਾਊਂਡ ਤਿਆਰ ਤਿਆਰ ਕਰਨੀ ਪੈਂਦੀ ਉਹ ਕਿਸੇ ਨੂੰ ਕਿਵੇਂ ਲੱਗਿਆ ਔਰ ਹਰ ਇੱਕ ਦਾ ਜਿਹਦਾ ਆਪਦਾ ਐਪਟੀਚਿਊਡ ਹੈ ਝੁਕਾਅ ਹੈ ਉਹਨਾਂ ਨੇ ਉਸ ਮੁਤਾਬਕ ਕਰਨਾ ਸ਼ੁਰੂ ਕਰ ਦਿੱਤਾ ਹੁਣ ਕਈ ਬੰਦੇ ਜਿਹੜੇ ਅੱਜ ਦੇ ਆ ਮਿਸ਼ਨਰੀ ਹੈ ਕਹਿਣਗੇ ਸਾਡਾ ਭੇਜੀ ਅੰਗਰੇਜ਼ਾਂ ਨੇ ਹਾਂ ਇਹ ਇਸ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਬਾਹਰ ਐ ਤਾਂ ਗਦਰ ਪਾਰਟੀ ਵਾਲੇ ਫਿਰ ਉੱਥੋਂ ਹੀ ਗਏ ਸੀ ਹਾਂਜੀ ਹਾਂਜੀ ਵੀ ਇਹ ਕੋਈ ਲਗਾਤਾਰ ਹੋ ਗਿਆ ਕਿੱਥੋਂ ਹੈ ਇਹ ਹੁਣ ਮਤਲਬ ਇਹ ਥੋੜਾ ਵੀ ਉਹਨਾਂ ਨੂੰ ਤਿਆਰ ਕਰਕੇ ਵੀ ਜਾਓ ਵੀ ਤੁਸੀਂ ਆਹ ਕੰਮ ਕਰੋ ਇਹ ਬਹੁਤ ਹੀ ਨਿਖਿੱਧ ਸਟਾਈਲ ਥਿੰਕਿੰਗ ਦਾ ਇਹ ਅਡਾਪਟ ਬੰਕਰਪਟ ਹੈ ਕੋਈ ਇੰਟੈਲੈਕਚੁਅਲ ਚਲੋ ਇਹਨੂੰ ਛੱਡੀਏ ਇਹਨੂੰ ਛੱਡੀਏ ਤੇ ਇਹ ਫਿਰ ਕੀ ਹੋਇਆ ਵੀ ਇੱਕ ਤਾਂ ਇੱਥੇ ਫਿਰ ਧਰਮ ਦਾ ਸ਼ੁਰੂ ਹੋ ਗਿਆ ਵਾਰ ਉਧਰੋਂ ਰਾਜਸੀ ਵਾਰ ਇਹ ਦੋਵੇਂ ਇਕੱਠੇ ਚੱਲ ਤੇ ਜਿੱਥੇ ਆ ਕੇ ਸਾਡੀ ਉਹ ਧਰਮ ਤੇ ਸਿਆਸਤ ਵਾਲੀ ਗੱਲ ਉਹ ਇਕੱਠੀ ਹੋ ਗਈ ਉਹ ਫਿਰ ਇਕੱਠੀ ਹੋ ਖੇਤਰ ਅਲੱਗ ਅਲੱਗ ਵੀ ਰੱਖ ਲਏ ਪਰ ਉਹ ਇੱਕ ਦੂਜੇ ਨੂੰ ਪੂਰਕ ਸੀਗੇ ਕੰਪਲੀਮੈਂਟਰੀ ਸੀਗੇ ਸੋ ਇਹ ਸਿਲਸਿਲਾ ਚੱਲਿਆ ਸਾਡੇ ਹੁਣ ਉਹ ਇਹ ਹੁਣ ਜਿਹੜੀ ਗੱਲ ਸੀਗੀ ਜਿਵੇਂ ਪੱਛਮ ਦੇ ਵਿੱਚ ਉਹਨਾਂ ਨੂੰ ਉਦੋਂ ਪ੍ਰਵਾਨਗੀ ਮਿਲੀ ਗੱਲ ਵੀ ਧਰਮ ਨੇ ਸਾਡਾ ਭੱਠਾ ਬਿਠਾਤਾ ਆ ਵਹਿਮਾਂ ਭਰਮਾਂ ਨੇ ਆ ਜਿਹੜੇ ਉਹ ਚ ਫਿਰ ਗ੍ਰੰਥ ਵੀ ਸੋਧੇ ਲਿਖਤਾਂ ਵੀ ਸੋਧੀਆਂ ਇਤਿਹਾਸ ਵੀ ਸੋਧਿਆ ਇਵੇਂ ਫਿਰ ਇੱਥੇ ਵੀ ਇੱਥੇ ਕਦੋਂ ਹੋਇਆ ਇਹ ਇੱਥੇ ਜਿਹੜਾ ਇੱਕ ਕਹਿ ਲਓ ਸਿਫਤੀ ਟਰਨ ਆਈ ਉਹ ਆਈ ਜਦੋਂ ਖਾੜਕੂ ਲਹਿਰ ਦਾ ਪਤਨ ਹੋ ਗਿਆ ਕਿਉਂਕਿ ਪਹਿਲਾਂ ਇੱਕ ਉਭਾਰ ਦਾ ਦੌਰ ਹੈ ਸੰਤ ਭਿੰਡਰਾਂ ਵਾਲੇ ਦਾ 78 ਤੋਂ ਸ਼ੁਰੂ ਕਰਕੇ ਐਕਚੁਅਲੀ 78 ਤੋਂ ਪਹਿਲਾਂ ਸੰਤ ਕਰਤਾਰ ਸਿੰਘ ਜੀ ਨੇ ਕੰਮ ਕਰ ਗਰਾਊਂਡ ਤਿਆਰ ਕਰਤੀ ਸੀ ਸੰਤ ਭਿੰਡਰਾਂ ਵਾਲੇ ਬਾਅਦ ਤੇ ਤਾਂ ਜਦੋਂ ਆਏ ਨੇ ਸੰਤ ਗਰਾਊਂਡ ਤਿਆਰ ਕਰ ਚੁੱਕੇ ਸੀ ਸੰਤ ਕਰਤਾਰ ਸਿੰਘ ਠੀਕ ਹੈ ਨਾ ਸੋ ਇਹ ਸੰਤ ਕਰਤਾਰ ਸਿੰਘ ਇੱਕ ਇਹ ਕਹਿ ਲਓ ਕਿ ਦੰਗਵੀਂ ਟਕਸਾਲ ਚ ਉਹ ਜਿਹੜੀ ਪਹਿਲਾਂ ਤੁਰੀ ਆਉਂਦੀ ਪਰੰਪਰਾ ਚ ਇੱਕ ਵੱਖਰੀ ਜਿਹੀ ਗੱਲ ਹੋਈ ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਤੱਕ ਉਹਨਾਂ ਨੇ ਰਾਜਨੀਤੀ ਵਾਲੇ ਪਾਸੇ ਸਰਕਾਰ ਦੇ ਖਿਲਾਫ ਜਾਂ ਹੋਰ ਕੁਛ ਇਹੋ ਜਿਹਾ ਜ਼ਿਆਦਾ ਤੌਰ ਤੇ ਨਹੀਂ ਕੀਤਾ ਇੱਥੇ ਉਹਨਾਂ ਨੇ ਜ਼ਿਆਦਾ ਤੌਰ ਤੇ ਕਰਨਾ ਸ਼ੁਰੂ ਕਰਤਾ ਠੀਕ ਹੈ ਜੀ ਉਹ ਜਿਹਦੇ ਚੋਂ ਫਿਰ ਨਰਕਾਰੀਆਂ ਨਾਲ ਚੱਲ ਆਪਾਂ ਉਹ ਛੱਡੀਏ ਗੱਲ ਤਾਂ ਇਹ ਹੈ ਕਿ ਇੱਥੇ ਆ ਕੇ ਇੱਕ ਫਰਕ ਪੈ ਗਿਆ ਸੀ ਇੱਥੇ ਆ ਵੀ ਜਿਹੜੀ ਉਹ ਕੋਐਗਜ਼ਿਸਟੈਂਸ ਜਿਸ ਤਰ੍ਹਾਂ ਤੁਸੀਂ ਪ੍ਰਿੰਸੀਪਲ ਹਰਭਜਨ ਸਿੰਘ ਵਾਲੀ ਗੱਲ ਕੀਤੀ ਆ ਉਹ ਕੋਐਗਜ਼ਿਸਟੈਂਸ ਨੂੰ ਖੋਰਾ ਕਦੋਂ ਲੱਗਣ ਲੱਗਿਆ ਤੇ ਜਿਹੜੀ ਅੱਜ ਅਸੀਂ ਰੂਪ ਦੇਖ ਰਹੇ ਹਾਂ ਇੱਕ ਇਹ ਜਿਹੜਾ ਇੱਕ ਖਤਰਨਾਕ ਰੂਪ ਹੈ ਐਂਟੀ ਸਿੱਖ ਰੂਪ ਉਹਦਾ ਵਿਕਾਸ ਕਦੋਂ ਹੋਇਆ ਤੇ ਉਹਨੂੰ ਗਰਾਊਂਡ ਕਾਹਤੋਂ ਮਿਲੀ ਹੁਣ ਇਹ ਇਹ ਹੈ ਦੇਖੋ ਜਿਹੜਾ ਅਕਾਲੀ ਦਲ ਸੀ ਨਾ ਅਕਾਲੀ ਦਲ ਖੁਦ ਸਟਰਗਲ ਦੀ ਪੈਦਾਵਾਰ ਸੀ ਸਿੰਘ ਸਭਾ ਲਹਿਰ ਨੇ ਵੀ ਚੇਤਨਾ ਫੈਲਾਈ ਹਾਂਜੀ ਉਹਨਾਂ ਨੇ ਇੱਕ ਇੰਟਲੈਕਚੁਅਲ ਪੱਧਰ ਤੇ ਬੌਧਿਕ ਲੈਵਲ ਤੇ ਗਰਾਊਂਡ ਤਿਆਰ ਕੀਤੀ
इधर फिर ये मोर्चे चले सारे मोर्चा चो अकाली दल पैदा होया पर अकाली दल दे मैं देखदा मैं कानफ्रेंसा देखदा रहा जिहड़ियां सलाना हुंदियां सी ओ कानफ्रेंसा च जिहड़ी हुंदी है ना एक को एग्जिस्टेंस ते एक्सेप्टेंस प्लूरैलिटी दी हांजी हांजी ਉੱਥੇ ਨਿਰਮਲੇ ਵੀ ਉੱਥੇ ਮਤਲਬ ਉਦਾਸੀ ਵੀ ਉੱਥੇ ਆਪਣੇ ਜਿਹੜੇ ਹੁੰਦੇ ਸੀ ਕਿੰਨੀਆਂ ਧਰਾਵਾਂ ਜਿਹੜੀਆਂ ਹੋਰ ਨੂੰ ਇੱਕੋ ਸਟੇਜ ਤੇ ਆਉਂਦੇ ਹਾਂ ਸੇਵਾ ਪੰਥੀਏ ਕੁਛ ਵੀ ਉਹ ਇੱਕ ਦੂਜੇ ਨੂੰ ਐ ਨਹੀਂ ਸੀ ਵੀ ਅਸੀਂ ਇਹ ਸਾਡੇ ਵਾਸਤੇ ਅਛੂਤ ਹਾਂਜੀ ਹਾਂਜੀ ਉਹ ਇੱਕ ਦੂਜੇ ਨੂੰ ਕਲਾਵੇ ਚ ਲੈਂਦੇ ਸੀ ਸਾਡੀ ਇਹ ਪਰੰਪਰਾ ਸੀ ਤੇ ਉੱਥੇ ਮਤਲਬ ਜਿਹੜੀ ਦਮਦਮੀ ਟਕਸਾਲ ਵੀ ਹੈ ਹਾਂਜੀ ਹਾਂਜੀ ਕਿੰਨੇ ਸੰਤ ਨੇ ਫਿਰ ਹੁਣ ਸੰਤ ਬਾਬਿਆਂ ਦੀ ਮਰਿਆਦਾ ਇੱਕ ਅਲੱਗ ਬਣ ਸਕਦੀ ਹੈ ਹਾਂਜੀ ਹਾਂਜੀ ਜਿੱਥੇ ਵੀ ਡੇਰਾ ਹੋ ਕੁਛ ਨਾ ਕੁਛ ਵੇਰੀਏਸ਼ਨ ਹੋਣਗੇ ਹਾਂਜੀ ਹਾਂਜੀ ਇੱਕ ਸਟੇਜ ਤੇ ਆ ਕੇ ਅਵਤਾਰ ਸਿੰਘ ਇਹ ਗੱਲ ਸਾਡੇ ਪੜ੍ਹੇ ਲਿਖੇ ਜਿਹੜਾ ਵਿਦਵਾਨ ਹੈ ਧਰਮ ਵਾਲੇ ਉਹਨਾਂ ਚ ਆ ਗਈ ਵੀ ਯਾਰ ਸਾਡੀ ਨਾ ਇਹਨਾਂ ਨੂੰ ਇੱਕੋ ਮਰਿਆਦਾ ਹੋਣੀ ਚਾਹੀਦੀ ਤੇ ਇੱਕੋ ਗੁਰਬਾਣੀ ਦੀ ਵਿਆਖਿਆ ਹੋਣੀ ਚਾਹੀਦੀ ਹੈ ਇਹ ਕੀ ਵੀ ਇਹਦੀ ਅੱਡ ਅੱਡ ਵਿਆਖਿਆ ਇੱਕੋ ਸ਼ਬਦ ਦਾ ਇੱਕੋ ਹੀ ਮੀਨਿੰਗ ਹੋਊ ਕੋਈ ਕਿਵੇਂ ਕਰ ਰਿਹਾ ਕੋਈ ਕਿਵੇਂ ਕਰ ਰਿਹਾ ਉਹ ਜਿਹੜੀ ਪੋਲੈਰਿਟੀ ਸੀ ਤੇ ਉਹਨੂੰ ਯੂਨੀਫਾਰਮਿਟੀ ਵਿੱਚ ਬਦਲਦਾ ਉਹਨੇ ਉਹਨੂੰ ਬਦਲਦਾ ਫਿਰ ਜਿਹਦੇ ਚੋਂ ਸਾਫ਼ ਸੁਣੇ ਤਾਂ ਇਹ ਟਾਸਕ ਲੈ ਲਿਆ ਵੀ ਉਹਦੇ ਟੀਕੇ ਤਿਆਰ ਕਰਨੇ ਵੀ ਇਹ ਉਹਨੇ ਲਿਖੇ ਹੀ ਆ ਵੀ ਇੱਕ ਸ਼ਬਦ ਦੀਆਂ ਦੋ ਅਰਥ ਕਿਵੇਂ ਹੋਣੇ ਸੋਨਾ ਉਹ ਹੈਗਾ ਵੀ ਗੁਰਬਾਣੀ ਤਾਂ ਇਹ ਆ ਵੀ ਹਰ ਬੰਦਾ ਗੁਰਬਾਣੀ ਨੂੰ ਇੱਕ ਵੱਖਰੇ ਢੰਗ ਨਾਲ ਸਮਝਦਾ ਤੇ ਮਹਿਸੂਸ ਹਰ ਬੰਦੇ ਦਾ ਇੱਕ ਆਪਦਾ ਅਨੁਭਵ ਚੋਣੇ ਉਹਨੂੰ ਕੋਈ ਮੀਨਿੰਗ ਦੇਣਾ ਹਾਂਜੀ ਹਾਂਜੀ ਮਾਡਰਨਿਟੀ ਦਾ ਉਹ ਸੀਗੇ ਪ੍ਰਭਾਵ ਉਹ ਕਹਿੰਦੇ ਵੀ ਇਹ ਮੈਨੂੰ ਬਹੁਤ ਇਹ ਗਲਚੂ ਵੀ ਸੀ ਵੀ ਅੱਡ ਅੱਡ ਮੀਨਿੰਗ ਕਿਉਂ ਹੋ ਰਹੇ ਤੇ ਅਸੀਂ ਝੂਠੇ ਪੈਂਦੇ ਸੀਗੇ ਹਿੰਦੂਆਂ ਦੇ ਸਾਹਮਣੇ ਤੇ ਅੰਗਰੇਜ਼ਾਂ ਦੇ ਤੇ ਸਾਡੀ ਇੱਥੇ ਵੀ ਇੱਕ ਹੋ ਗਈ ਉਹਨਾਂ ਨੇ ਇਹ ਫੀਲਡ ਲੈ ਲਿਆ ਹੁਣ ਇਹਦੇ ਲੌਜਿਕ ਇਹ ਸੀ ਵੀ ਇੱਥੇ ਅੱਡ ਅੱਡ ਮਰਿਆਦਾਵਾਂ ਕਿਉਂ ਚੱਲਣ ਇੱਕੋ ਚੱਲੇ ਉਹਦੇ ਵਾਸਤੇ ਫਿਰ ਉਹ ਮੀਟਿੰਗਾਂ ਸ਼ੁਰੂ ਹੋਈਆਂ ਪਰ ਉਹ ਮੀਟਿੰਗਾਂ ਦੇ ਵਿੱਚ ਸਾਰੀਆਂ ਸੰਪਰਦਾਵਾਂ ਤੇ ਮਾਡਰਨ ਤੋਂ ਲੈ ਕੇ ਸਾਰਾ ਕੁਛ ਸੀ ਕਿੰਨੀਆਂ ਮੀਟਿੰਗਾਂ ਹੋਈਆਂ ਪਰ ਉਹਦੇ ਚ ਇਹੀ ਸੀ ਕਿ ਕੋਈ ਕੋਸ਼ਿਸ਼ ਕਰੀਏ ਸਾਂਝੀ ਸਹਿਮਤੀ ਤੇ ਪਹੁੰਚਣ ਜਦੋਂ ਸਾਂਝੀ ਸਹਿਮਤੀ ਨਾ ਬਣੀ ਹਰ ਗੱਲ ਤੇ ਫਿਰ ਅਸੀਂ ਜਿੰਨਾ ਤੇ ਸਾਂਝੀ ਬਣਦੀ ਹੈ ਉਹਨੂੰ ਆਪਾਂ ਕਹਿ ਲਈਏ ਵੀ ਆਹ ਸਰਬ ਪ੍ਰਵਾਨਤਾ ਦੂਜੀ ਨੂੰ ਅਸੀਂ ਛੋਟ ਦਿੰਦੇ ਹਾਂ ਵੀ ਤੁਸੀਂ ਜਿਹੜੀ ਆਪਦੀ ਰੱਖਣੀ ਉਹ ਰੱਖ ਲਓ ਪਰ ਉਹਨੂੰ ਪੰਥ ਦੇ ਉੱਤੇ ਨੀ ਆਪਾਂ ਠੋਸ ਸਕਦੇ ਸੋ ਇੱਕ ਖੁੱਲੀ ਛੱਡਤੀ ਉਹ ਪ੍ਰਾਇਰਿਟੀ ਦੀ ਭਾਵਨਾ ਸੀਗੀ ਉਹ ਹਨਾ ਉਹਦੇ ਉਹ ਵੀ ਸਾਰਿਆਂ ਨੂੰ ਆਪਾਂ ਨੇ ਮਰਿਆਦਾ ਨੂੰ ਉਹਨਾਂ ਨੇ ਇਸ ਤਰ੍ਹਾਂ ਇੱਕ ਹੱਲ ਕਰਨ ਦੀ ਲੜਨ ਦੀ ਬਜਾਏ ਇਹ ਕਰ ਲਈਏ ਜਿਹਨੂੰ ਵਿਸ਼ਵਾਸ ਹੈ ਉਹ ਮੰਨੀ ਜਾਵੇ ਜਿਹਨੂੰ ਨਹੀਂ ਵਿਸ਼ਵਾਸ ਉਹ ਨਾ ਮੰਨੇ ਪਰ ਇਹਦੀ ਕੋਈ ਪਬਲਿਕ ਡਿਬੇਟ ਵਿਵਾਦ ਨਾ ਕਰੋ ਵੀ ਸਿਹਤਮੰਦ ਸੋਸਾਇਟੀ ਦੀ ਇੱਕ ਚੰਗੀ ਗੱਲ ਸੀ ਬਿਲਕੁਲ ਵੀ ਜਿਹਦਾ ਵਿਸ਼ਵਾਸ ਆ ਮੰਨੇ ਜਿਹਦਾ ਨਹੀਂ ਨਾ ਮੰਨੇ ਪਰ ਕਹੋ ਵੀ ਮੈਂ ਜਿਹੜਾ ਮੰਨਦਾ ਉਹਨੂੰ ਵੀ ਨੀ ਮੰਨਣ ਦੇਣਾ ਹਾਂਜੀ ਹਾਂਜੀ ਹਾਂ ਜਾਂ ਜਿਹੜਾ ਮੰਨਦਾ ਉਹ ਦੂਜੇ ਨੂੰ ਕਹੇ ਮੈਂ ਇਹਨੂੰ ਮੰਨਣ ਲਾਉਣਾ ਹਾਂਜੀ ਹਾਂਜੀ ਹਾਂ ਇਹ ਕੰਮ ਨਹੀਂ ਹੋਣਾ ਇਹ ਪੋਸੀਬਲ ਨਹੀਂ ਸੰਭਵ ਨਹੀਂ ਤੇ ਠੀਕ ਵੀ ਨਹੀਂ ਇਸ ਕੱਟ ਥਰੋਟ ਜਿਹੜੀ ਆਹ ਕੰਪੀਟੀਸ਼ਨ ਆਇਆ ਇਹਨੂੰ ਜਦੋਂ ਗਰਾਊਂਡ ਮਿਲਿਆ ਵੀ ਜਿਹੜੀ ਉਹ ਭਾਵਨਾ ਸੀ ਇੱਕ ਦੂਜੇ ਨਾਲ ਸਹਿਯੋਗ ਦੀ ਉਹ ਖੁਰੀ ਕਦੋਂ ਤੇ ਉਹਨੂੰ ਵੱਡੀ ਪੱਧਰ ਤੇ ਤਰਕਵਾਦੀ ਵਿਚਾਰਧਾਰਾ ਨੂੰ ਫਿਰ ਗਰਾਊਂਡ ਕਦੋਂ ਮਿਲਣੀ ਉਹ ਦੇਖੋ ਅਵਤਾਰ ਸਿੰਘ ਆਪਾਂ ਦੇਖਦੇ ਹੁੰਦੇ ਨਾ ਵੈਸੇ ਤਾਂ ਮਾਡਰਨ ਥੋਟ ਚੋਂ ਇਹ ਗੱਲ ਨਿਕਲਦੀ ਸੀ ਵੀ ਇੱਕੋ ਹੀ ਚੀਜ਼ ਹੋਵੇ ਯੂਨੀਫਾਰਮਿਟੀ ਆ ਪਰ ਉਹ ਜਦੋਂ ਸੰਭਵ ਨਹੀਂ ਦਿਸਦੀ ਉਹ ਕੰਪਰੋਮਾਈਜ਼ ਕਰ ਲੈਂਦੇ
क्योंकि टुटे नहीं सी सारी गल नाल। हाँ जी हाँ जी, वो सेंसिटिव सी सारे कुछ प्रति ते रिस्पोंसिबल संजीदा सी सीगे, हाँ जी जिम्मेवार सी ते संवेदनशील सीगे। इस करके वो एक स्टेज ते जाके भी ठीक है, जिन्नी का अपनी सहमति होंदी उन्नी की ठीक है, बाकी आपां अड्ड भी चल रहा कोई गल नहीं, केड़ी गल। ए भावना सी हुण ए कदों टुटी आके, ए मेरे मुताबिक ए है कि जदों जिहड़ी हुण संतां वाला उभार आया, संत करतार सिंह तो लैके 1984 तक तो उसनू आप ही संतां ने अगवाई कीती, उदों बाद जिहड़ी खाड़कू लहर है एक दहाका उहदा प्रभाव रहा। ठीक है, ठीक है ना, जिहदा मतलब उह एक धारा साडी उभार दी है। उदों तां कोई इहो जिही चीज सिर चुक जे इह तां संभव नहीं सी। हां जी हां जी, कौम लड़ रही सी स्ट्रोंग, जदों लड़दी हुंदी आ कौम उहदे मन मजबूत हुंदा। हाँ जी हाँ जी, ओदे इरादे ओदे विश्वास ओदे अकीदे बड़े दृढ़ होंदे, नहीं तो यह जिंदगी मौत की लड़ाई ये थोड़ा लड़ी जा सकती है इन्हें कमजोर मना ते डोर ते विश्वास नाल। चलो ए फिर जो 95 तक भी कापा कट ऑफ की डेट ले ली मोटी, वो डिफीट ने हर जिहड़ी इतिहास दे विच वड्डी डिफीट है, पछाड़ है, व्यक्तिगत जीवन च भी बंदे नूं तोड़दी है, ओदे विश्वास डोल देन तिड़क दे, रिश्तियां बारे भी सवाल खड़ा हो जांदा कि सब कुछ देख लिया इत्थे कुछ नहीं, ईवन रब बारे भी हो जांदा। ਇਹ ਸਭ ਇਹ ਵਾਪਰਦਾ ਇਹ ਚਲੋ ਵਿਅਕਤੀਗਤ ਨਾ ਕਿ ਸਮੂਹਕ ਵੀ ਵਾਪਰਦਾ ਕੌਮਾਂ ਨਾਲ, ਮਨੋਵਿਗਿਆਨਿਕ ਅਸਰ ਛੱਡਦੇ, ਉਹ ਮਨੋਵਿਗਿਆਨਿਕ ਅਸਰ ਖਾੜਕੂ ਲਹਿਰ ਦੇ ਪਤਨ ਨਾਲ ਉਹਦੇ ਰਾਜਨੀਤਿਕ ਅਸਰ ਵੀ ਪਏ, ਸਮਾਜਿਕ ਵੀ ਪਏ ਤੇ ਇੱਕ ਬਹੁਤ ਅਹਿਮ ਮਨੋਵਿਗਿਆਨਿਕ ਪਿਆ। ਮਨੋਵਿਗਿਆਨਿਕ ਇਹ ਹੁੰਦਾ ਹੈ ਕਿ ਕੌਮ ਦੇ ਵਿੱਚ ਇੱਕ ਡਿਫੀਟਿਸਟ ਸਪਿਰਿਟ ਪ੍ਰਵੇਲ ਕਰਦੀ ਹੈ, ਜਦੋਂ ਲੜ ਰਹੀ ਹੁੰਦੀ ਹੈ ਉਦੋਂ ਚੜ੍ਹਦੀ ਕਲਾਣੀ ਫਾਈਟਿੰਗ ਸਪਿਰਿਟ, ਜਦੋਂ ਹਾਰ ਗਈ ਉਦੋਂ ਪਛਾੜ ਖਾਣ ਤੋਂ ਬਾਅਦ ਇੱਕ ਡਿਫੀਟਿਸਟ ਨਿਰਾਸ਼ਾਵਾਦ ਆ ਜਿਹੜਾ ਭਾਂਜਵਾਦੀ, ਉਹਦੇ ਵਿੱਚੋਂ ਤੁਹਾਡੇ ਨਾ ਹਰ ਚੀਜ਼ ਬਾਰੇ ਵਿਸ਼ਵਾਸ ਤੇ ਅਕੀਦੇ ਡੋਲ ਜਾਂਦੇ, ਉਹ ਚ ਫਿਰ ਸਵਾਲ ਤੇ ਸ਼ੰਕੇ ਖੜੇ ਖੜੇ ਵੀ ਦੇਖੀ ਆਹ ਗੱਲ ਵੀ ਐਵੇਂ ਸੀ, ਆਹ ਵੀ ਐਵੇਂ ਸੀ, ਆਹ ਵੀ ਐਵੇਂ ਸੀ, ਇਹ ਇੱਕ ਰੁਝਾਨ ਬਣ ਜਾਂਦਾ। ਹੁਣ ਜਦੋਂ ਕੋਈ ਲਹਿਰ ਇਸ ਤਰ੍ਹਾਂ ਦੀ ਕੌਮ ਨੂੰ ਵੱਡੀ ਪਛਾੜ ਮਿਲਦੀ ਹੈ ਉਹਦੀ ਕੋਈ ਨਾ ਕੋਈ ਵਿਆਖਿਆ ਆਉਣੀ ਚਾਹੀਦੀ ਹੁੰਦੀ ਹੈ ਹੈਲਦੀ ਮਾਈਂਡਸ ਵੱਲੋਂ, ਕੌਮ ਦੇ ਜਿਹੜੇ ਜਿਹੜੇ ਲਹਿਰ ਨਾਲ ਜੁੜੇ ਹੋਏ ਵਿਦਵਾਨ ਹੁੰਦੇ ਆ, ਜਿਹੜੇ ਲਹਿਰ ਨਾਲ ਜੁੜੇ ਵਿਦਵਾਨ ਹੈ ਜਾਂ ਜਿਹੜੇ ਲਹਿਰ ਵਾਲੇ ਬੰਦੇ ਜਿਹੜੇ ਤਾਂ ਯੋਧੇ ਹੁੰਦੇ ਨੇ ਖੈਰ, ਉਹਨਾਂ ਚ ਤਾਂ ਸਮਰੱਥਾ ਵਿਚਾਰੇ ਹੁੰਦੇ, ਉਹਨਾਂ ਦਾ ਕੰਮ ਤਾਂ ਲੜਨਾ ਹੁੰਦਾ, ਇਹ ਕੰਮ ਤਾਂ ਵੈਸੇ ਵਿਦਵਾਨ ਵਰਗ ਦਾ ਹੁੰਦਾ, ਠੀਕ ਹੈ ਨਾ, ਤੇ ਉਹ ਵਿਦਵਾਨ ਵਰਗ ਨੇ ਮਤਲਬ ਇਹਦੀ ਇੱਕ ਵਿਆਖਿਆ ਲੈ ਕੇ ਆਉਣੀ ਸੀ। ਇੱਥੇ ਗੱਲਾਂ ਅਵਤਾਰ ਸਿੰਘ ਸਾਡੀ ਇਸ ਲਹਿਰ ਦੀ ਇੱਕ ਵਿਸ਼ੇਸ਼ਤਾ ਕਦੇ ਵੀ ਨਹੀਂ ਭੁੱਲਣੀ ਚਾਹੀਦੀ, ਇਹ ਤੇ ਬਾਕੀ ਦੁਨੀਆਂ ਦੀ ਹੋਰ ਲਹਿਰਾਂ ਵਾਲੇ ਅਸੂਲ ਨਿਯਮ ਮਾਪਦੰਡ ਲਾਗੂ ਨਹੀਂ ਹੁੰਦੇ, ਠੀਕ ਹੈ ਜੀ। ਦੇਖ ਮੈਂ ਸਾਰੀਆਂ ਲਹਿਰਾਂ ਦਾ ਜਿੰਨੀਆਂ ਕੁ ਮੈਂ ਸਟੱਡੀ ਕੀਤੀਆਂ, ਹਰ ਜਗ੍ਹਾ ਦੇ ਉੱਤੇ ਜਦੋਂ ਏਡੀ ਵੱਡੀ ਕੌਮ ਦੀ ਸਟਰਗਲ ਬਣਦੀ ਹੈ, ਕੌਮੀ ਸੰਘਰਸ਼, ਉਹਦੇ ਚ ਇੱਕ ਤਾਂ ਅਲੀਟ ਵਰਗ ਨਾਲ ਹੁੰਦਾ, ਵਿਦਵਾਨ ਵਰਗ ਹੁੰਦਾ ਜਿਹੜਾ ਰਾਤ ਰਣਨੀਤੀ ਬਣਾ ਰਿਹਾ, ਨੀਤੀਆਂ ਘੜ ਰਿਹਾ, ਅਗਵਾਈ ਕੌਮ ਨੂੰ ਸੇਧ ਦੇ ਰਿਹਾ ਹੁੰਦਾ। ਹਾਂਜੀ ਹਾਂਜੀ, ਇੱਥੇ ਬਿਲਕੁਲ ਹੀ ਅਜੀਬ ਗੱਲ ਵਾਪਰੀ, ਅਲੀਟ ਲਹਿਰ ਨਾਲ ਬਿਲਕੁਲ ਉਲਟ ਖੜ ਗਿਆ, ਠੀਕ ਹੈ, ਵਿਦਵਾਨ ਵਰਗ ਨੇ ਟੋਟਲ ਪਿੱਠ ਕਰ ਲਈ ਲਹਿਰ ਤੋਂ, ਮਤਲਬ ਇੱਥੇ ਉਂਗਲਾਂ ਤੇ ਗਿਣ ਜੋਗਾ ਵੀ ਨੀ ਕੋਈ ਵੀ ਜਿਹੜਾ ਹੱਕ ਚ ਖੜਿਆ ਹੋਵੇ। ਹਾਂ ਹੁਣ ਮੈਂ ਤਾਂ ਵਿਦਵਾਨ ਨੀ ਸੀ ਨਾ, ਮੈਂ ਤਾਂ ਐਕਟਿਵਿਸਟ ਸੀਗਾ, ਤੁਸੀਂ ਦੱਸੋ ਕਿਹੜਾ ਮਤਲਬ ਉਸ ਮੌਕੇ ਲਹਿਰ ਨਾਲ ਐ ਡਟ ਕੇ ਖੜਾ ਹੋ, ਜੇ ਕੋਈ ਇੱਕ ਅੱਧਾ ਹੈ ਰਿਹਾ ਉਹਦੇ ਨਾਲ ਤਾਂ ਕੋਈ ਫਰਕ ਨੀ ਪੈਣਾ, ਫਿਰ ਉਹ ਏਡੇ ਵੱਡੇ ਹਮਲੇ ਨੂੰ ਜਿਹੜਾ ਸਰਕਾਰੀ ਸੀ ਉਹਨੂੰ ਨਹੀਂ ਕਾਊਂਟਰ ਕਰ ਸਕੇ ਨਾ। ਹਾਂ ਮਤਲਬ ਉਹਨਾਂ ਦੇ ਚਲੋ ਇੱਕ ਤਾਂ ਉਹਨਾਂ ਦੀ ਰਣਨੀਤੀ ਸੀ ਵਿਚਾਰਿਆਂ ਕੋਲ ਕੋਈ ਲੰਮੀ ਨਾ ਬਣੀ, ਹਾਂਜੀ ਲੜਨ ਵਾਲੇ ਬੰਦੇ ਨੇ ਤਾਂ ਲੜਨਾ ਹੁੰਦਾ, ਸਿਪਾਹੀ ਸੀ ਜਰਨੈਲ ਸੀ ਯੋਧੇ ਸੀ, ਹਾਂਜੀ ਹਾਂਜੀ, ਉਹਨਾਂ ਦਾ ਜੋ ਕੰਮ ਸੀ ਉਹ ਤਾਂ ਉਹਨਾਂ ਨੇ ਇੰਨੇ ਸ਼ਾਨਦਾਰ ਢੰਗ ਨਾਲ ਕੀਤਾ, ਉਹਨਾਂ ਨੇ 18ਵੀਂ ਸਦੀ ਦੀਆਂ ਸਾਰੇ ਜਿਹੜੇ ਸੀਗੀਆਂ ਯਾਦਾਂ ਮੁੜ ਤਾਜ਼ੀਆਂ ਕਰਵਾ ਦਿੱਤੀਆਂ, ਉਹ ਤਾਂ ਆਪਾਂ ਕੋਈ ਉਸ 'ਤੇ ਤਾਂ ਕੋਈ ਕਿੰਤੂ ਨਹੀਂ ਕਰ ਸਕਦੇ, ਠੀਕ ਹੈ, ਪਰ ਇਸ ਗੱਲ ਨੇ ਵੀ ਤਾਂ ਕੋਈ ਆਪਦਾ ਅਸਰ ਪਾਉਣਾ ਸੀ ਵੀ ਵਿਦਵਾਨ ਵਰਗ ਦੀ ਸਪੋਰਟ ਤੋਂ ਬਿਰਦੀ ਲਹਿਰ, ਇਹ ਤਾਂ ਇਹ ਵੀ ਕਿਸੇ ਬੰਦੇ ਦੀਆਂ ਬਾਹਾਂ ਵੱਡੀਆਂ ਹੋਣ
ਫੇਰ ਵੀ ਲੜ ਰਹੇ ਲੜ ਰਹੇ ਹਾਂਜੀ ਹਾਂਜੀ ਇਹ ਤਾਂ ਉਹ ਹਾਲਤ ਸੀ ਅੱਛਾ ਉਹ ਹੁਣ ਜਦੋਂ ਇਹ ਕੰਮ ਕਰਨਾ ਸੀ ਵਿਦਵਾਨ ਵਰਗ ਨੇ ਉਹਦੀ ਇੱਕ ਵਿਆਖਿਆ ਲੈ ਕੇ ਆਉਣੀ ਸੀ ਉਹ ਕੋਈ ਵਿਆਖਿਆ ਨਾ ਉਹ ਖਲਾਬ ਆ ਗਿਆ ਇੱਕ ਵੈਕਿਊਮ ਆ ਗਿਆ ਵੈਕਿਊਮ ਬਹੁਤ ਡੇਂਜਰਸ ਸੀ ਵੈਕਿਊਮ ਦੇ ਵਿੱਚ ਜਿਹਨੇ ਲਿਆ ਕੇ ਆਪਦੀ ਕੋਈ ਕੱਚੀ ਪੀਲੀ ਗੱਲ ਸੁੱਟਤੀ ਉਹੀ ਪ੍ਰਵਾਨ ਹੋ ਜਾਂਦੀ ਉਹ ਪ੍ਰਵਾਨ ਹੋ ਜਾਂਦੀ ਹੈ ਕਿਉਂਕਿ ਉਦੋਂ ਮਨ ਕਮਜ਼ੋਰ ਬੜਾ ਹੋਇਆ ਜਦੋਂ ਮਨ ਕਮ ਸਟਰੋਂਗ ਹੁੰਦਾ ਨਾ ਮਜ਼ਬੂਤ ਹੁੰਦਾ ਉਦੋਂ ਉਹ ਟਣਕਾ ਕੇ ਦੇਖਦਾ ਹਰ ਗੱਲ ਨੂੰ ਕਿਉਂਕਿ ਚੜ੍ਹਦੀ ਕਲਾ ਦੇ ਆਲਮ ਚ ਹੁੰਦਾ ਆਲਮ ਚ ਹੁੰਦਾ ਇੱਥੇ ਤਾਂ ਤੁਸੀਂ ਝੂਠੀ ਅਫਵਾਹ ਨੂੰ ਵੀ ਸੱਚ ਮੰਨ ਲਓ ਇੱਕ ਮਾਨਸਿਕਤਾ ਬਣ ਜਾਂਦੀ ਹੈ ਮੈਂ ਜਿਹੜੀ ਉਹ ਗੱਲ ਕਹੀ ਸੀ ਵੀ ਏਡਾ ਹੁੰਗਾਰਾ ਪ੍ਰਵਾਨਗੀ ਮਿਲ ਜਾਣੀ ਇਸ ਗੱਲ ਨੂੰ ਹਾਂਜੀ ਹਾਂਜੀ ਉਹਦੇ ਵਾਸਤੇ ਆ ਗਰਾਊਂਡ ਤਿਆਰ ਹੋ ਗਈ ਸੀ ਡਿਫੀਟ ਡਿਫੀਟ ਜਿਹੜੀ ਹਾਰ ਹੋਈ ਨਿਰਾਸ਼ਾ ਆਈ ਜਿਹੜੀ ਹਾਂ ਉਹਦੇ ਵਿੱਚੋਂ ਫਿਰ ਇਸ ਤਰਕਵਾਦੀ ਜਿਹੜੀ ਰੀਜਨ ਉਹਦੇ ਚ ਫਿਰ ਉਹਦੀ ਰਾਜਨੀਤਿਕ ਪ੍ਰਭਾਵ ਤਾਂ ਸਾਫ ਦਿਸਦਾ ਹਾਂਜੀ ਜੇ ਇੱਥੇ ਵਿਦਵਾਨ ਵਰਗ ਹੁੰਦਾ ਸਾਡਾ ਉਹਨਾਂ ਨੇ ਅਗਲੇ ਫੇਜ ਦੀ ਰਣਨੀਤੀ ਘੜਨੀ ਸੀ ਕਿਵੇਂ ਚੱਲਣਾ ਉਹ ਫੇਰ ਕੁਛ ਨਾ ਉਹ ਤਾਂ ਜਿਹੜੇ ਖਾੜਕੂ ਬਚ ਰਹੇ ਵਿਚਾਰੇ ਉਹੀ ਕੋਸ਼ਿਸ਼ ਕਰਦੇ ਰਹੇ ਹਨ ਚਲੋ ਆਪਾਂ ਕਦੇ ਫੇਰ ਡਿਸਕਸ ਕਰਾਂਗੇ ਉਹ ਉਹਨਾਂ ਦੇ ਬਸ ਦਾ ਰੋਗ ਉਹ ਹੈ ਨਹੀਂ ਸੀ ਤੇ ਉਹ ਫਿਰ ਉਹਦਾ ਫਾਇਦਾ ਉਠਾਇਆ ਬਾਦਲ ਨੇ ਉਹ ਵੈਕਿਊਮ ਬਾਦਲ ਨੇ ਫਿਰ ਲੱਪ ਕਰਤਾ ਰਾਜਨੀਤਿਕ ਹਾਂਜੀ ਜਿਹੜਾ ਆਪ ਵੈਕਿਊਮ ਸੀਗਾ ਵੀ ਉਹਦੀ ਕੋਈ ਵਿਆਖਿਆ ਨਾ ਆਈ ਮਨੋਵਿਗਿਆਨਿਕ ਪੱਧਰ ਤੇ ਲੋਕਾਂ ਦਾ ਇੱਕ ਹੋ ਗਿਆ ਖਲਾਜ ਆ ਉਹਦੀ ਆ ਗਿਆ ਵੀ ਜਿਹੜੇ ਕੱਚ ਘੜ ਵਿਆਖਿਆ ਲੈ ਕੇ ਆ ਗਏ ਮਿਸ਼ਨਰੀਆਂ ਦਾ ਵਰਗ ਸਭ ਤੋਂ ਪਹਿਲੀ ਸ਼ੁਰੂਆਤ ਕਾਲੇ ਅਫਗਾਨੇ ਦੀ ਬੁੱਕ ਨਾਲ ਹੋਈ ਹੁਣ ਉਹ ਕਾਲਾ ਅਫਗਾਨਾ ਸਾਰੀ ਮੂਵਮੈਂਟ ਦੌਰਾਨ ਲਹਿਰ ਦਾ ਵਿਰੋਧੀ ਰਿਹਾ ਬੁੱਕ ਠੀਕ ਹੈ ਗੰਦੀ ਭਾਸ਼ਾ ਚ ਨਵੇਂ ਜ਼ਮਾਨੇ ਚ ਛਪਦਾ ਰਿਹਾ ਜਤਿੰਦਰ ਪੰਨੂ ਨਾਲ ਰਲ ਕੇ ਹੁਣ ਉਹ ਕਿਸੇ ਨੂੰ ਪਤਾ ਨਹੀਂ ਸੀ ਹਾਂਜੀ ਹਾਂਜੀ ਉਹਨੇ ਸਭ ਤੋਂ ਪਹਿਲਾਂ ਲਿਆ ਕੇ ਕਿਤਾਬ ਸੁੱਟਤੀ ਵੀ ਸਾਡੇ ਗੜਬੜੀ ਕਿਤੇ ਉੱਥੇ ਪਈ ਆ ਧਰਮ ਚ ਧਰਮ ਦੀ ਵਿਆਖਿਆ ਚ ਧਰਮ ਚ ਨੀ ਉਹ ਕਹਿੰਦਾ ਵੀ ਅਸਲ ਗੁਰਬਾਣੀ ਆਹ ਕਹਿੰਦੀ ਹੈ ਇਹ ਕੁਛ ਹੋਰ ਕਰੀ ਜਾਂਦੇ ਨੇ ਉਹਨੇ ਮਤਲਬ ਕਿ ਗੁਰੂਆਂ ਦੀ ਗੁਰਬਾਣੀ ਦੀ ਨਵੀਂ ਵਿਆਖਿਆ ਪੇਸ਼ ਕਰਤੀ ਹੁਣ ਉਹਦੇ ਚ ਬੰਦੇ ਹਾਰੇ ਹੋਏ ਮਨ ਕਮਜ਼ੋਰ ਹੋਏ ਉਹਨਾਂ ਨੂੰ ਉਹ ਬੜੀ ਠੀਕ ਲੱਗੀ ਵੀ ਹਾਂ ਆਹ ਯਾਰ ਗੱਲ ਤਾਂ ਇੱਥੇ ਪਈ ਹੈ ਸਾਰੇ ਕੁਛ ਦੀ ਰੋਗ ਦੀ ਜੜ ਉਹਨੂੰ ਲੱਗਾ ਵੀ ਗੱਲ ਤਾਂ ਇੱਥੇ ਪਈ ਹਾਰਿਆ ਹੋਇਆ ਤੇ ਨਿਰਾਸ਼ ਮਨ ਉਹਨੂੰ ਐਕਸੈਪਟ ਕਰਨ ਲੱਗਾ ਇੱਕੋ ਤਾਂ ਵੱਖਰਾ ਵੀ ਹੋਰ ਵੀ ਕਾਰਨ ਸੀ ਕਿਉਂਕਿ ਲੜਾਈ ਅਸੀਂ ਲੜੀ ਹਿੰਦੂ ਹਾਕਮਾਂ ਦੇ ਖਿਲਾਫ ਤੇ ਬ੍ਰਾਹਮਣਵਾਦ ਦੇ ਖਿਲਾਫ ਨਫ਼ਰਤ ਬੜੀ ਸੀ ਤੇ ਇਹਨਾਂ ਨੇ ਕਾਲੇ ਅਫਗਾਨੇ ਤੋਂ ਲੈ ਕੇ ਹਰ ਇਹਨਾਂ ਨੇ ਮਿਸ਼ਨਰੀਆਂ ਨੇ ਕਿਹਾ ਹੀ ਇਹ ਵੀ ਬ੍ਰਾਹਮਣਵਾਦ ਹੀ ਸਾਡੀ ਬਿਮਾਰੀ ਦਾ ਮੇਨ ਜੜ ਹੈ ਉਹਨਾਂ ਨੇ ਸਿੱਖ ਜਿਹੜਾ ਇੱਕ ਤਰ੍ਹਾਂ ਨਾਲ ਉਹਨਾਂ ਨੇ ਸੰਪਰਦਾਇ ਵਿਆਖਿਆ ਨੂੰ ਬ੍ਰਾਹਮਣਵਾਦ ਕਹਿਤਾ ਹਰ ਵਿਸ਼ਵਾਸ ਨੂੰ ਬ੍ਰਾਹਮਣਵਾਦ ਹਾਂਜੀ ਹਾਂਜੀ ਇਹ ਆਇਆ ਮਰਿਆਦਾ ਦੀ ਹਰ ਗੱਲ ਨੂੰ ਬ੍ਰਾਹਮਣਵਾਦ ਹਾਂਜੀ ਹਾਂਜੀ ਹਨਾ ਹਰ ਗੱਲ ਜਿਹਦਾ ਮਤਲਬ ਤੁਸੀਂ ਉਹਨੂੰ ਇੱਕ ਬ੍ਰਾਹਮਣਵਾਦ ਕਹਿ ਕੇ ਕੁਛ ਵੀ ਰੱਦਿਆ ਜਾ ਹਾਂਜੀ ਹਾਂ ਬਿਲਕੁਲ ਬਿਲਕੁਲ ਸਾਰੇ ਵਿਸ਼ਵਾਸ ਤੋੜਤੇ ਉਹਨਾਂ ਤੇ ਤੁਸੀਂ ਉਹਦੀ ਵੀ ਕਾਲੇ ਫਗਾਨੇ ਦੀ ਮੈਂ ਉਹ ਦੇਖ ਕਿਉਂਕਿ ਆਪਾਂ ਤਾਂ ਆਪਣੀ ਅੱਖਾਂ ਸਾਹਮਣੇ ਵਾਪਰਿਆ ਨਾ ਪਹਿਲਾਂ ਉਹ ਥੋੜੀਆਂ ਗੱਲਾਂ ਲੈ ਕੇ ਆਏ ਹੌਲੀ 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 ਜਦੋਂ ਪ੍ਰਵਾਨ ਹੁੰਦੇ ਗਏ ਹਾਂ ਐਂ ਨਹੀਂ ਕਿਸੇ ਪਲਾਨ ਚੋਂ ਇਹ ਜ਼ਰੂਰੀ ਨਹੀਂ ਹੁੰਦਾ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਸੀ ਕਿੱਥੇ ਪਹੁੰਚਣਾ ਜਦੋਂ ਪ੍ਰੋਫੈਸਰ ਦਰਸ਼ਨ ਸਿੰਘ ਖਾਲਸੇ ਨੇ ਉਹਦੀ ਸਪੋਰਟ ਕੀਤੀ ਉਦੋਂ ਉਹਨੂੰ ਨਹੀਂ ਸੀ ਲੱਗਦਾ ਮੈਂ ਕਿੱਥੇ ਪਹੁੰਚਣਾ ਮੈਂ ਗੁਰਬਾਣੀਆਂ ਤੇ ਵੀ ਕਿੰਤੂ ਖੜਾ ਕਰੂੰ ਪਰ ਲੌਜਿਕ ਉਹੀ ਸੀ ਬਿਲਕੁਲ ਅਖੀਰ ਨੂੰ ਇਹ ਮਾਹੌਲ ਬਣ ਗਿਆ ਮਤਲਬ ਗੁਰਬਾਣੀਆਂ ਤੇ ਵੀ ਕਿੰਤੂ ਹੋਣ ਲੱਗ ਗਿਆ ਹਨਾ ਨਿਤਨੇਮ ਵਾਲੀਆਂ ਪੰਜਾਂ ਬਾਣੀਆਂ ਤੇ ਵੀ ਕਿੰਤੂ ਹੋਣ ਲੱਗ ਗਿਆ ਸਭ ਕੁਛ ਤੇ ਹੋਣ ਲੱਗ ਗਿਆ ਫੇਰ ਤਾਂ ਕੁਛ ਵੀ ਸੇਕਡ ਨਹੀਂ ਰਿਹਾ ਸੋ ਇਹਦਾ ਇੱਕ ਪ੍ਰੋਸੈਸ ਬਣਿਆ ਉੱਥੋਂ ਸ਼ੁਰੂਆਤ ਹੋਈ ਕਾਲੇ ਅਫਗਾਨੇ ਵਾਲੇ ਕਾਲੇ ਅਫਗਾਨੇ ਵਾਲੇ ਤੋਂ ਇੱਕ ਰਪਚਰ ਸੀਗਾ ਇਸ ਕਰਕੇ ਜਿਹੜੇ ਪਹਿਲੇ ਮਿਸ਼ਨਰੀ ਹੈ ਆਪਾਂ ਇਹਨੂੰ ਉਹਦੀ ਕੰਟੀਨਿਊਟੀ ਚ ਨਾ ਦੇਖੀ ਉਹਨਾਂ ਦੀ ਭਾਵਨਾ ਸੁੱਚੀ ਸੀ ਅਜੇ ਵੀ ਉਹਨਾਂ ਦੀ ਕੰਟੀਨਿਊਟੀ ਹੈ ਕਿਤੇ ਨਾ ਕਿਤੇ ਉਹ ਵਰਗ ਹੈਗਾ ਅਜੇ ਵਰਗ ਹੈ ਜਿਹੜਾ ਸਿੱਖੀ ਦੀ ਭਾਵਨਾ ਨਾਲ ਜੁੜਿਆ ਹੋਇਆ ਪਰ ਉਹਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ ਨਹੀਂ ਮਤਲਬ ਇੰਨਾ ਨਹੀਂ ਪਹੁੰਚਾ ਰਿਹਾ ਮਤਲਬ ਉਹਦਾ ਇੱਕ ਫਰਕ ਹੈ
प्रगट करते पर एक मर्यादा च रह के कर इथे तो कोई मर्यादा ही नहीं आएगी ए फिर खुला ही हो गया ना काम सो मेरे मुताबिक आ जी ग्राउंड मिली ना उन्हां नूं साजगार साड़ी हार होण करके होर भी बहुत कुछ होया पतलो डिबेट नहीं अजे ते व्याख्या नहीं करदे ए दुनिया च सारे थावां ते जो रेवोल्यूशन फेल होंदा ना फ्रेंच रेवोल्यूशन दा मैं पढ़िया उन्हूं थर्मीडोर दा पीरियड कहिंदे ना जो रेवोल्यूशन फेल हो जांदा उदों कहिंदे फिर लोक ना बिलकुल दूजे सिरे ते जांदे क्योंकि रेवोल्यूशन दे दौरान ਉਹ ਇੱਕ ਸਟ੍ਰੈਚਡ ਸਟੇਟ ਆਫ ਮਾਈਂਡ ਹੁੰਦੀ ਹੈ ਹਾਂਜੀ ਹਾਂਜੀ ਤੁਹਾਡਾ ਇਖਲਾਕ ਜਿਹੜਾ ਮੰਗ ਕੀਤਾ ਜਾਂਦਾ ਥੋਥੋਂ ਸਭ ਕੁਛ ਦੀ ਜੋ ਮੰਗ ਕੀਤੀ ਜਾਂਦੀ ਹੈ ਜੀਵਨ ਸ਼ੈਲੀ ਤੱਕ ਉਹ ਤੁਸੀਂ ਥੋੜੇ ਚਿਰ ਵਾਸਤੇ ਤਾਂ ਜਿਉਂ ਲਓਗੇ ਜਿਹੜੀ ਸੈਕਰੀਫਾਈਸ ਵਾਲੀ ਹੈਗੀ ਆ ਸਭ ਕੁਛ ਹਾਂ ਸਭ ਕੁਛ ਕਰੀ ਚੱਲੋਗੇ ਪਰ ਉਹ ਲੰਮਾ ਚਿਰ ਨਹੀਂ ਚੱਲਦਾ ਇੱਕ ਸਟੇਜ ਆਉਂਦੀ ਹੈ ਜਦੋਂ ਥਕਾਨ ਆ ਜਾਂਦੀ ਆ ਜਾਂਦੀ ਹਾਂਜੀ ਹਾਂਜੀ ਫਿਰ ਬੰਦਾ ਆਪਦੇ ਮੁੜ ਕੇ ਨੋਰਮਲ ਹਾਲਤ ਚ ਮੁੜਨਾ ਚਾਹੁੰਦਾ ਇਹ ਖਾੜਕੂ ਲਹਿਰ ਦੇ ਆਗੂਆਂ ਤੋਂ ਨਹੀਂ ਬੁੱਝਿਆ ਵੀ ਇੱਕ ਸਟੇਜ ਤੇ ਜਾ ਕੇ ਮੇਰੇ ਮੁਤਾਬਕ 90-91 ਚ ਜਾ ਕੇ ਲੋਕ ਥੱਕ ਗਏ ਵੀ ਜਦ ਬਹੁਤ ਲੰਬਾ ਸਮਾਂ ਹੋ ਗਿਆ ਹਾਂ ਹੁਣ ਕਿੰਨਾ ਕੁ ਚੱਲ ਸਕਦੇ ਹਨਾ ਵੀ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ ਕੋਈ ਹੱਦ ਵੀ ਤਾਂ ਹੁੰਦੀ ਹੈ ਸੀਮਾ ਤਾਂ ਹੁੰਦੀ ਉਹਦਾ ਫਾਇਦਾ ਉਠਾਇਆ ਬਾਦਲ ਨੇ ਇਹਦਾ ਜਿਹੜਾ ਅਜੀਤ ਸਿੰਘ ਬੈਂਸ ਨੂੰ ਇੰਨੀ ਘੱਟ ਵੋਟ ਮਿਲਣੀ 93 ਦੇ ਵਿੱਚ ਸਾਰੇ ਯਤਨ ਉਹ ਨਹੀਂ ਮਤਲਬ ਕਿਹਦੀ ਵੀ ਕਾਮਯਾਬ ਹੋ ਸਕਦਾ ਦੂਜੇ ਪਾਸੇ ਵੀ ਧਾਰਮਿਕ ਤੌਰ ਤੇ ਇਹ ਕਾਲੇ ਫਗਾਨੇ ਵਾਲਾ ਗਰੁੱਪ ਇਹ ਜਿਹੜਾ ਗਰੁੱਪ ਹੈ ਫਿਰ ਇਹਦਾ ਤਾਂ ਨਾ ਫਿਰ ਤਾਂ ਖੁੱਲਾ ਹੀ ਚੱਲ ਕਿਉਂਕਿ ਅਥਾਰਟੀ ਕੋਈ ਨੀ ਰਹੇਗੀ ਹਾਂਜੀ ਹਾਂਜੀ ਚੈਲੰਜ ਕਰਨ ਵਾਲਾ ਕੋਈ ਨੀ ਰਹੇਗਾ ਮਣਾ ਤੇ ਰੋਹਬ ਕੋਈ ਨੀ ਰਹੇਗਾ ਬਾਦਲ ਦਾ ਕੀ ਰੋਹਬ ਰਹੂ ਜਥੇਦਾਰ ਦਾ ਕੀ ਰੋਹਬ ਰਹੂ ਸ਼੍ਰੋਮਣੀ ਕਮੇਟੀ ਇੰਨੀ ਕਰਪਟ ਹੋਊਗੀ ਉਹਦਾ ਕੀ ਰੋਹਬ ਉਹ ਵੀ ਚੁੱਕਿਆ ਗਿਆ ਤੇ ਲੋਕ ਸੁਣਨ ਲੱਗ ਗਏ ਨੇ ਮੈਂ ਜਿਹੜਾ ਵਰਗ ਆ ਕੇ ਪੈਦਾ ਹੋ ਗਿਆ ਵੀ ਹਾਂ ਯਾਰ ਗੱਲ ਆ ਸੀ ਉਹ ਫਿਰ ਪਹਿਲਾਂ ਹੌਲੀ ਹੌਲੀ ਸ਼ੁਰੂ ਹੋਇਆ ਜੇ ਤੁਸੀਂ ਢੱਡੀਆਂ ਵਾਲੇ ਦਾ ਵਰਤਾਰਾ ਹੁਣ ਇਹ ਆ ਵੀ ਉਹ ਮੈਂ ਤੁਹਾਨੂੰ ਸਵਾਲ ਕਰਨਾ ਸੀ ਵੀ ਕਾਲੇ ਅਫਗਾਨੇ ਤੋਂ ਸ਼ੁਰੂ ਹੋਈ ਜਿਹੜੀ ਰਵਾਇਤ ਸੀ ਜਾਂ ਜਿਹੜੀ ਡੀਜਨਰੇਸ਼ਨ ਆ ਉਹ ਜਿਹੜਾ ਢੱਡੀਆਂ ਵਾਲਾ ਵਰਤਾਰਾ ਜਿਹੜਾ ਕਰੂਡ ਰੂਪ ਵਿੱਚ ਉਹਦੀ ਚਰਮ ਸੀਮਾ ਤੇ ਪਹੁੰਚ ਰਿਹਾ ਉਹਦੀ ਹੁਣ ਆਪਾਂ ਕਿਸ ਤਰ੍ਹਾਂ ਉਹਨੂੰ ਐਨਾਲਾਈਜ਼ ਕਰਦੇ ਹਾਂ ਵੀ ਉਹ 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 ਕਿੰਨਾ ਧਾਰਮਿਕ ਤੌਰ ਤੇ ਨੁਕਸਾਨ ਕਰੂਗਾ ਤੇ ਉਹਦੇ ਫਾਲ ਆਊਟ ਕੀ ਹੋਣਗੇ ਸਿੱਖਾਂ 'ਚ ਦੇਖੋ ਉਹ ਹੈ ਤਾਂ ਉਹਦੀ ਕੰਟੀਨਿਊਟੀ ਲੌਜੀਕਲ ਕਾਲੀ ਅਫਗਾਨੇ ਵਾਲੀ ਦੀ ਹਾਂ ਮਤਲਬ ਗੱਲ ਤਾਂ ਇੱਧਰ ਨੂੰ ਜਾਣੀ ਜਾਣੀ ਸੀ ਨਾ ਪਰ ਉਹ ਢੱਡਰੀਆਂ ਵਾਲੇ ਵਰਤਾਰੇ ਦਾ ਵਿਸ਼ੇਸ਼ ਰੂਪ ਧਾਰਨ ਕਰ ਲਏ ਇਹਦੇ 'ਚ ਪਰਸਨ ਵਿਸ਼ੇਸ਼ਤਾ ਵੀ ਹੁੰਦੀ ਹੈ ਵਿਅਕਤੀ ਵਿਸ਼ੇਸ਼ਤਾ ਉਹ ਇੱਥੇ ਢੱਡਰੀਆਂ ਵਾਲੇ ਦਾ ਇੱਕ ਅਬ ਦਾ ਜੋ ਉਹਦੀ ਸ਼ਖਸੀਅਤ ਹੈ ਉਹਦਾ ਵੀ ਰੋਲ ਹੈ ਵੀ ਉਹ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ ਪਰ ਹੁਣ ਆਪਾਂ ਬੜਾ ਲੰਬਾ ਨਾ ਕਰੀਏ ਗੱਲ ਤਾਂ ਇਹ ਸੀ ਕਿ ਦੇਖੋ ਜਦੋਂ ਵਿਸ਼ਵਾਸ ਟੁੱਟਣ ਲੱਗੇ ਪਹਿਲਾਂ ਇੱਕ ਟੁੱਟਿਆ ਫਿਰ ਦੂਜਾ ਫਿਰ ਤੀਜਾ ਇਹਦਾ ਕੋਈ ਅੰਤ ਨਹੀਂ ਹੁੰਦਾ ਉਦੋਂ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਮੈਂ ਕਿੱਥੇ ਜਾ ਕੇ ਤਿਲਕਦਾ ਨਾ ਹਾਂਜੀ ਹਾਂਜੀ ਢਲਾਣ ਚ ਉਹਨੂੰ ਕੀ ਪਤਾ ਮੈਂ ਕਿੱਥੇ ਜਾ ਕੇ ਖੜਨਾ ਤੇ ਉਹ ਨਾਲੇ ਉਹ ਉਦੋਂ ਮਤਲਬ ਉਹਦੇ ਚ ਉਹ ਸਮਰੱਥਾ ਖਤਮ ਹੋ ਜਾਂਦੀ ਸੋ ਉਹ ਤਿਲਕਦਾ ਮਤਲਬ ਜਿੱਥੇ ਤੱਕ ਹੁਣ ਪਹੁੰਚ ਗਿਆ ਇਹ ਸ਼ਾਇਦ ਉਹਨੇ ਵੀ ਨਹੀਂ ਸੀ ਪਹੁੰਚਿਆ ਢੱਡਰੀਆਂ ਵਾਲੇ ਨੂੰ ਜਿਹੜੀ ਇੰਨੀ ਪ੍ਰਵਾਨਗੀ ਮਿਲੀ ਉਹਦਾ ਇੱਕ ਕਾਰਨ ਇਹ ਸੀ ਵੀ ਪਹਿਲੇ ਪੀੜ ਚ ਜਦੋਂ ਇਹਦੇ ਚ ਦੇ ਪਹਿਲਾਂ ਸ਼ਖਸੀਅਤ ਪ੍ਰਸਤੀ ਦਾ ਸਵਾਦ ਤਾਂ ਪਹਿਲਾਂ ਤੋਂ ਪਿਆ ਸੀ ਬਿਲਕੁਲ ਮੁੱਢ ਤੋਂ ਜਦੋਂ ਮੱਥੇ ਟਿਕਾਉਂਦਾ ਹਾਂ ਜੇ ਛੋਟੀ ਉਮਰ ਦਾ ਸੀ ਉਦੋਂ ਛੋਟੀ ਉਮਰ ਦਾ ਕਲਿੰਗੀ ਲਾਉਣੀ ਬਰਥਡੇ ਮਨਾਉਣਾ ਮਤਲਬ ਉਹ ਇੱਕ ਸਵਾਦ ਸੀ ਰੁਚੀ ਤਾਂ ਪਈ ਸੀ ਉਹ ਚਸਕਾ ਹੈਗਾ ਸੀ ਉਹ ਜਦੋਂ ਕ੍ਰਿਟਿਸਿਜ਼ਮ ਹੋਇਆ ਫਿਰ ਇਹਨੂੰ ਉਹ ਛੱਡਣਾ ਪਿਆ ਛੱਡਤਾ ਪਰ ਅੰਦਰੋਂ ਥੋੜਾ ਮਰ ਗਿਆ ਫਿਰ ਇਹਨੇ ਕੀ ਕੀਤਾ ਜੀ ਇਹਨੇ ਸੰਤ ਭਿੰਡਰਾਂ ਵਾਲੇ ਨੂੰ
ਚੱਕਣਾ ਸ਼ੁਰੂ ਕਰਤਾ ਭਾਵੇਂ ਸਾਹਿਬਜ਼ਾਦਿਆਂ ਦੀ ਗੱਲ ਕਰਦਾ ਇਹਦੀ ਆਡੀਅੰਸ ਉਦੋਂ ਇਕਦਮ ਵਧੀ ਹਾਂਜੀ ਹਾਂਜੀ ਉਹ ਜਿਹੜੇ ਬੰਦੇ ਲਹਿਰ ਤੋਂ ਟੁੱਟ ਗਏ ਸੀਗੇ ਉਹਨਾਂ ਨੂੰ ਲੱਗਿਆ ਮਤਲਬ ਸਹਾਰਾ ਮਿਲਿਆ ਸਹਾਰਾ ਮਿਲਿਆ ਵੀ ਕੋਈ ਤਾਂ ਬੰਦਾ ਆ ਗਿਆ ਮੁੜ ਕੇ ਫਿਰ ਹਨਾ ਉਹ ਵੀ ਹੁੰਦਾ ਹਾਰੀ ਹੋਈ ਜਦੋਂ ਕੌਮ ਹੁੰਦੀ ਹੈ ਨਾ ਉਹ ਦੇਖਦੀ ਨੀ ਪਰਖਦੀ ਨੀ ਇੱਕਦਮ ਜਾਂਦੀ ਹੈ ਹਾਂਜੀ ਹਾਂਜੀ ਕਿਉਂਕਿ ਉਹ ਸਹਾਰਾ ਭਾਲਦੀ ਹੁੰਦੀ ਹੈ ਹਾਂਜੀ ਉਹ ਜੁੜ ਗਏ ਦੇ ਨਾ ਬਹੁਤ ਹੁਣ ਇਹ ਨੀ ਵੀ ਇਹਦੀ ਪਲੈਨ ਸੀ ਵੀ ਪਹਿਲਾਂ ਮੈਂ ਭਿੰਡਰਾਂ ਦਾ ਨਾਂ ਲੈ ਕੇ ਲੋਕਾਂ ਨੂੰ ਪਿੱਛੇ ਲਾਊ ਤੇ ਮੁੜ ਕੇ ਐ ਨੀ ਹਾਂਜੀ ਏਦਾਂ ਨੀ ਹੈਗਾ ਇਹ ਪਲੈਨ ਨੀ ਸੀਗਾ ਵੈਸੇ ਉਹ ਉਹਦੇ ਚੋਂ ਚੱਲ ਰਿਹਾ ਚੱਲ ਰਿਹਾ ਉਹਦਾ ਇੱਕ ਪ੍ਰੋਸੈਸ ਹੁੰਦਾ ਪਰ ਹੁਣ ਜਦੋਂ ਉਹਦੇ ਉਹ ਸਾਰਾ ਕੁਛ ਹਿੱਲਣਾ ਸ਼ੁਰੂ ਹੋ ਗਿਆ ਉਹਦੇ ਚ ਤਾਂ ਹੌਲੀ ਹੌਲੀ ਸੰਤਾਂ ਤੇ ਵੀ ਸਵਾਲ ਖੜਾ ਹੋਣਾ ਤੇ ਇਹਦੇ ਚ ਮੇਰੇ ਮੁਤਾਬਕ ਇਹ ਹੈ ਜਿਹੜਾ ਇਮੀਡੀਏਟ ਫੈਕਟਰ ਬਣਿਆ ਉਹ ਜਿਹੜਾ ਬੇਅਦਬੀ ਕਾਂਡ ਵੇਲੇ ਬਰਗਾੜੀ ਵਾਲਾ ਸਟਰਗਲ ਚੱਲੀ ਨਾ ਦੇਖੋ ਉਹਦੇ ਇਹ ਆਗੂ ਸੀ ਇਹ ਤੇ ਭਾਈ ਪੰਤਪ੍ਰੀਤ ਸਿੰਘ ਜਦੋਂ ਸਟੇਟ ਨੇ ਆਪਦੇ ਅਸਲੀ ਰੰਗ ਦਿਖਾਏ ਇਹਨਾਂ ਨੂੰ ਫੜ ਕੇ ਓਦੋ ਇਹਨਾਂ ਨੂੰ ਲੱਗਿਆ ਵੀ ਇਹ ਤਾਂ ਕੰਮ ਔਖਾ ਪਰ ਮੇਰੇ ਮੁਤਾਬਕ ਇਹ ਵੀ ਇਹ ਜੋ ਫਿਫੀ ਆ ਜਿਹੜਾ ਸਟੇਟ ਦਾ ਨਾ ਉਹ ਪੈ ਗਿਆ ਫਿਰ ਇੱਕਦਮ ਨੇ ਯੂ ਟਰਨ ਮਾਰੀ ਵੀ ਉਸ ਡਰ ਚੋਂ ਪਰ ਇੰਨਾ ਵੀ ਗੁਰਬਾਣੀ ਬਾਰੇ ਵੀ ਗੁਰੂ ਗ੍ਰੰਥ ਸਾਹਿਬ ਬਾਰੇ ਵੀ ਜਾਂ ਸਿੱਖ ਪਰੰਪਰਾਵਾਂ ਬਾਰੇ ਵੀ ਇੰਨੇ ਘਟੀਆ ਤਰਕ ਦੇਣੇ ਜਾਂ ਸ਼ੰਕੇ ਖੜੇ ਨਹੀਂ ਉਹ ਤਾਂ ਦੇਖੋ ਮੈਂ ਪਹਿਲਾਂ ਗੱਲ ਕਰਦਾ ਵੀ ਜਦੋਂ ਸਟੇਟ ਦਾ ਡਰ ਪੈ ਗਿਆ ਨਾ ਉਹਦੀ ਫਿਰ ਕੋਈ ਵਿਆਖਿਆ ਤਾਂ ਹੋਣੀ ਚਾਹੀਦੀ ਹੈ ਨਾ ਫਿਰ ਇਹਨੂੰ ਮਤਲਬ ਇਹ ਲੱਗਣਾ ਸੀ ਵੀ ਜੇ ਤਾਂ ਹੁਣ ਸੰਤ ਦੀ ਫਿਰ ਗੱਲ ਕਰਦਾ ਜੁਝਾਰੂ ਪਣੇ ਦੀ ਜੇ ਬੋ ਉਹ ਫਿਰ ਅਗਲਾ ਕਹਿੰਦਾ ਵੀ ਤੂੰ ਆਪ ਕੀ ਬਣਿਆ ਉਹਦੀ ਕੋਈ ਜਸਟੀਫਿਕੇਸ਼ਨ ਤੇ ਵਿਆਖਿਆ ਇਹੀ ਬਣਦੀ ਹੈ ਉਹਦੀ ਵੀ ਗਲਤੀ ਸੀ ਜਜ਼ਬਾਤੀ ਕਰਕੇ ਭੜਕਾ ਕੇ ਕੋਈ ਵਿਜਨ ਨੀ ਸੀ ਕੋਈ ਸੋਚ ਨੀ ਸੀ ਕੋਈ ਜੇ ਨੀ ਸੀ ਇਹ ਨਕਸ਼ ਲਹਿਰ ਬੜੀ ਮੈਂ ਦੇਖਿਆ ਬੰਦੇ ਕੋਈ ਯਾਰ ਕੁਛ ਨੀ ਸੀਗਾ ਐਵੇਂ ਸਾਰੇ ਨਾ ਐਵੇਂ ਸੀਗੇ ਬਿਨਾਂ ਸੋਚ ਤੋਂ ਹੀ ਸੀਗੇ ਕੋਈ ਵੀ ਨੀ ਸੀਗਾ ਬਿਲਕੁਲ ਕਾਲੀ ਕੀੜੀ ਫੇਰ ਲੱਗ ਜਾਂਦੀ ਲਕੀਰ ਸਾਰੀ ਗੱਲ ਤੇ ਉਹੀ ਨਿਰਾਸ਼ਾ ਵੱਲ ਹਾਰਨ ਤੋਂ ਬਾਅਦ ਇੱਥੇ ਇਹਨੇ ਵੀ ਇਹੀ ਕੀਤਾ ਹੌਲੀ ਹੌਲੀ ਫਿਰ ਇਹਨੇ ਸੰਤ ਬਾਰੇ ਲਹਿਰ ਬਾਰੇ ਉਹ ਸਾਰਾ ਕੁਛ ਕਰਤਾ ਮਤਲਬ ਨੈਗੇਟਿਵ ਆ ਗਿਆ ਅੱਛਾ ਹੁਣ ਫਿਰ ਅਗਲਾ ਲੌਜਿਕ ਇਹ ਜਾਣਾ ਸੀਗਾ ਵੀ ਗੁਰੂ ਆਪਣੀ ਗੁਰਬਾਣੀ ਤੋਂ ਟੁੱਟਣਾ ਤਾਂ ਬਹੁਤ ਔਖਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਪਾਸੇ ਰੱਖਣਾ ਇਹ ਵੀ ਬਹੁਤ ਔਖਾ ਫਿਰ ਹਰੇਕ ਜਗ੍ਹਾ ਪੱਛਮ ਚ ਵੀ ਇਹ ਹੋਇਆ ਵੀ ਉਹਦੀ ਰੀ ਇੰਟਰਪ੍ਰੀਟੇਸ਼ਨ ਆਪਦੇ ਮੁਤਾਬਕ ਉਹਦੀ ਵਿਆਖਿਆ ਸ਼ੁਰੂ ਕਰ ਦੋ ਹਾਂਜੀ ਹਾਂਜੀ ਵੀ ਗੱਲ ਤਾਂ ਗੁਰੂਆਂ ਤੋਂ ਭਾਵ ਆ ਸੀ ਗੁਰੂਆਂ ਦੇ ਖਿਲਾਫ਼ ਨੀ ਸਿੱਧਾ ਬੋਲਦਾ ਹਾਂਜੀ ਹਾਂਜੀ ਮੇਰੇ ਮੁਤਾਬਕ ਇਹ ਹੈ ਕਿ ਮਤਲਬ ਸੌਰੀ ਇਹ ਕਹਿਣਾ ਪੈ ਰਿਹਾ ਵੀ ਬਹੁਤ ਛੋਟਾ ਤੇ ਹੋਸ਼ਾ ਬੰਦਾ ਇੰਨੇ ਛੋਟੇ ਹੋਸ਼ੇ ਬੰਦੇ ਨੂੰ ਇੰਨੀ ਸ਼ੋਹਰਤ ਮਿਲ ਜਾਣੀ ਉਹਦੇ ਪੈ ਉਖੜਦਾ ਉਹ ਉਖੜ ਗਿਆ ਸਾਰੇ ਕੁਛ ਉਖੜਿਆ ਹੋਇਆ ਤਾਂ ਫਿਰ ਪਤਾ ਹੀ ਨੀ ਕਿਹੜੇ ਤਨ ਪੱਤਣ ਲੱਗਣਾ ਉਹਦਾ ਆਪਦਾ ਤਾਂ ਕੰਟਰੋਲ ਨੀ ਤਿਲਕਣਬਾਜ਼ੀ ਚੋਂ ਹੁਣ ਨੀ ਪਤਾ ਹਾਂ ਉਹ ਫਿਰ ਦੇਖਿਆ ਤਾਂ ਕੁਛ ਵੀ ਉਹਦੇ ਵਾਸਤੇ ਕੋਈ ਸੀਕਰਟ ਰਹੀ ਨੀ ਗਈ ਹੁਣ ਤਾਂ ਅਖੀਰ ਤੇ ਉਹਨੂੰ ਇਹ ਵੀ ਲੱਗੂਗਾ ਮੱਥਾ ਵੀ ਕਿਉਂ ਟੇਕਿਆ ਅੱਛਾ ਬੜਾ ਉਹਨਾਂ ਨੇ ਨਾ ਇੱਕ ਸੌਖਾ ਜਿਹਾ ਉਹਦਾ ਢੰਗ ਲੱਭ ਲੈਂਦੇ ਨੇ ਵੀ ਅਸਲ ਗੱਲ ਤਾਂ ਗਿਆਨ ਦੀ ਸੀ ਗੁਰਬਾਣੀ ਤਾਂ ਗਿਆਨ ਦੀ ਗੱਲ ਕਰਦੀ ਹੈ ਰੱਬ ਕਿਹੜਾ ਹਥਿਆਰ ਦੇਤਾ ਵੀ ਇਹਦੀ ਵਿਆਖਿਆ ਇਸ ਤਰ੍ਹਾਂ ਕਰੋ ਉਹ ਕਰਕੇ ਆਪਦੀ ਵੀ ਆਤਮਾ ਸੰਤੁਸ਼ਟ ਹੈ ਜੋ ਮਰਜ਼ੀ ਕਰੀ ਚੱਲੋ ਇਹ ਹੁਣ ਇਸ ਤਰ੍ਹਾਂ ਜਿਹਦਾ ਵਾਪਰਿਆ
राजनीतिक तौर ते प्रकाश सिंह बादल ते अकाली दल ने उस हार नूं कैश करिया सी। धार्मिक तौर ते ਇਹ ਜਿਹੜੇ ਡੀਜਨਰੇਟ ਹੋਏ ਫੈਕਟਰ ਸੀਗੇ ਜਿਹੜੇ ਮਾਡਰਨਿਟੀ ਦੇ ਪਹਿਰੇਦਾਰ ਕਹਾਉਂਦੇ ਸੀ ਜਾਂ ਜਿਨ੍ਹਾਂ ਨੇ ਇਹਨਾਂ ਇੱਕ ਫੈਕਟਰ ਇਹ ਵੀ ਬਣਿਆ ਅਵਤਾਰ ਸਿੰਘ ਵੀ ਜਿਹੜੀ ਦੂਜੀ ਸੰਪਰਦਾਈ ਧਾਰਾ ਹੈ ਉਹਦੇ 'ਚ ਵੀ ਨਿਗਾਰ ਹੈ ਕਮਜ਼ੋਰੀਆਂ ਆਈਆਂ ਉਹਨਾਂ 'ਚ ਵੀ ਹਨਾ ਹਾਂ ਗੁਰਬਾਣੀ ਵਿਆਖਿਆ ਦੇ ਖਾਸ ਕਰਕੇ ਦੰਦਮੀ ਟਕਸਾਲ ਸੀ ਨਾ ਜਿਹਨੇ ਸਾਰੀ ਲਹਿਰ ਦਾ ਸੰਤਾਂ ਦਾ ਇੱਕ ਧੁਰਾ ਬਣੀ ਹਾਂਜੀ ਹਾਂਜੀ ਉਹ ਸੀ ਨਾ ਸੋਰਸ ਆਫ ਇੰਸਪੀਰੇਸ਼ਨ ਹਾਂਜੀ ਹਾਂਜੀ ਪ੍ਰੇਰਨਾ ਦਾ ਉਤਸ਼ਾਹ ਦਾ ਉਹ ਸੋਮਾ ਸੀ ਜਦੋਂ ਉਹਨੇ ਦੇਖਿਆ ਵੀ ਉਹਦਾ ਕੀ ਹਾਲ ਹੈ ਆਰਐਸਐਸ ਦਾ ਉਹ ਮਤਲਬ ਪੂਰੇ ਪਲੇਚੇ ਚ ਆ ਗਈ ਕੇਪੀਐਸ ਗਿੱਲ ਦਾ ਸਨਮਾਨ ਹੋ ਰਿਹਾ ਉਹਦੀ ਤਾਂ ਫਿਰ ਕੋਈ ਅਥਾਰਟੀ ਨਹੀਂ ਰਹਿ ਗਈ ਉਹ ਸਿੱਖ ਮਨਾਂ ਚੋਂ ਫਿਰ ਉਹ ਇੱਕ ਤਰ੍ਹਾਂ ਨਾਲ ਡਰਾਪਬੈਕ ਹਾਂ ਤੇ ਫਿਰ ਉਹਨਾਂ ਚ ਵੀ ਇੱਕ ਨਿਗਾਰ ਆਇਆ ਇੱਕ ਜੋ ਉਹਨਾਂ ਦੀ ਚੱਲ ਰਹੀ ਪਰੰਪਰਾ ਧਾਰਾ ਸੀ ਹੁਣ ਜਿਹੜੇ ਅੱਜ ਦੇ ਉਹਦੇ ਵਿਆਖਿਆਕਾਰ ਨੇ ਉਹਨਾਂ ਕੋਲੇ ਗੁਰਬਾਣੀ ਦੇ ਉਹ ਤਾਂ ਆਪੇ ਮਜ਼ਾਕ ਦਾ ਵਿਸ਼ਾ ਬਣੇ ਹੋਏ ਨੇ ਹਾਂ ਬਣੇ ਹੋਏ ਜਿਹੜੇ ਹੁਣ ਪ੍ਰਮੁੱਖਤਾ ਨਾਲ ਇਸ ਕਰਕੇ ਉਹਨਾਂ ਨੇ ਫਾਈਟ ਦੇਣੀ ਸੀ ਇਹਨੂੰ ਇਹ ਸੁਰਜਾਨ ਨੂੰ ਜੇ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਅੱਜ ਵੀ ਉਹ ਸਹਿਣ ਹੋ ਰਹੇ ਸਹਿਣ ਨਹੀਂ ਮਤਲਬ ਬਕਾਇਦਾ ਉਹ ਪ੍ਰਵਾਨ ਹੋ ਰਹੇ ਢੱਡੀਆਂ ਦੇ ਅਰਗੇ ਇਹੀਆਂ ਗੱਲਾਂ ਕਰਕੇ ਤੇ ਜਿਹੜੇ ਬੰਦੇ ਗੁਰਬਾਣੀਆਂ ਬਾਰੇ ਵੀ ਕਿੰਤੂ ਪ੍ਰੰਤੂ ਕਰੀ ਜਾਂਦੇ ਤੇ ਗੁਰੂਆਂ ਬਾਰੇ ਵੀ ਕਰਨਾ ਸ਼ੁਰੂ ਕਰਤਾ ਉਹ ਵੀ ਪ੍ਰਵਾਨ ਅਜੇ ਤੱਕ ਮਤਲਬ ਸਹਿਣ ਤੇ ਨਹੀਂ ਤਾਂ ਇਹ ਇੱਕ ਦਿਨ ਸਹਿਣ ਨਹੀਂ ਸੀ ਹੋਣੇ ਚਾਹੀਦੇ ਸੋ ਆਹ ਇੱਕ ਵਿਸ਼ੇਸ਼ ਹਾਲਾਤ ਬਣੇ ਹੋਏ ਸੋ ਵੈਰੀ ਟਫ ਟਾਈਮ ਚੈਲੰਜਿੰਗ ਪਰ ਜਿਹੜਾ ਕਿਸਾਨ ਅੰਦੋਲਨ ਚੱਲਿਆ ਨਾ ਇਹ ਇੱਕ ਇਸ ਵਰਤਾਰੇ ਨੇ ਬੜਾ ਕੁਛ ਨੰਗਾ ਕੀਤਾ ਹਾਂ ਉਹ ਸੀਗਾ ਵੀ ਕਿਸਾਨ ਅੰਦੋਲਨ ਦੌਰਾਨ ਇਹਨਾਂ ਤਰਕਵਾਦੀਆਂ ਦਾ ਜਾਂ ਮਿਸ਼ਨਰੀ ਜਿਹੜੇ ਲੇਨੀਅੰਟ ਲੋਕ ਸੀ ਲੇਨਿੰਗ ਵਾਲੇ ਉਹਨਾਂ ਦਾ ਕਾਮਰੇਡਾਂ ਨਾਲ ਜਿਹੜਾ ਗੱਠਜੋੜ ਹੋਇਆ ਹਾਂ ਇਹ ਬੜੀ ਅਜੀਬ ਗੱਲ ਵਾਪਰ ਹਾਂਜੀ ਹਾਂਜੀ ਇੱਕ ਦੂਜੇ ਦਾ ਇੰਨਾ ਪਿਆਰ ਆਇਆ ਇਹ ਮਿਸ਼ਨਰੀ ਤੇ ਤਰਕਵਾਦੀ ਤੇ ਕਾਮਰੇਡ ਹਾਂਜੀ ਹਾਂਜੀ ਤੇ ਉਹ ਸਾਰੀ ਫਿਰ ਉਹ ਆ ਜਿਹੜੀ ਦੀਪ ਸਿੱਧੂ ਦੇ ਮਾਮਲੇ ਚ ਲਕੀਰ ਦੇ ਦੂਜੇ ਪਾਸੇ ਖੜ ਕੇ ਉਹ ਬਣੇ ਸੋ ਹੁਣ ਮੈਨੂੰ ਲੱਗਦਾ ਵੀ ਇਹ ਜਿਹੜੀ ਹੁਣ ਜਨਰੇਸ਼ਨ ਆ ਰਹੀ ਹੈ ਹਾਂਜੀ ਹਾਂਜੀ ਉਸਨੇ ਇਹਦਾ ਫਰਕ ਪਾ ਦੇਣਾ ਠੀਕ ਹੈ ਪਹਿਲੀ ਦੀ ਤਾਂ ਮੋਰਲ ਅਥਾਰਟੀ ਗਈ ਟਕਸਾਲ ਦੀ ਇਹਨਾਂ ਨੇ ਇਹ ਆ ਰਹੇ ਨੇ ਬੰਦੇ ਭਾਵੇਂ ਧਰਮ ਤੋਂ ਪ੍ਰੇਰਿਤ ਘੱਟ ਹੋਣ ਅਜੇ ਪੋਲੀਟੀਕਲੀ ਮੋਟੀਵੇਟਡ ਨੂੰ ਪਰ ਇਹਦੇ ਸਾਡੇ ਸਿੱਖੀ ਦੀ ਇੱਕ ਵਿਸ਼ੇਸ਼ਤਾ ਹੈ ਇਹ ਬਾਹਲਾ ਚਿਰੇ ਦੀ ਡਾਇਕੋਟਮੀ ਨਹੀਂ ਰਹਿੰਦੀ ਜਿਹੜਾ ਬੰਦਾ ਇੱਕ ਇੱਕ ਆਪਾਂ ਇਹਦੀ ਗੱਲ ਹੋਰ ਵਿੱਚ ਰਹਿ ਗਈ ਇਹਨਾਂ ਦਾ ਇੱਕ ਖਾਸ ਲੱਛਣ ਇਹ ਹੈ ਵੀ ਇਹ ਜਿਹੜੀ ਸਾਡੀ ਸੋਵਰੇਨਿਟੀ ਦੀ ਗੱਲ ਹੈ ਖਾਲਿਸਤਾਨ ਦੀ ਗੱਲ ਹੈ ਉੱਧਰ ਨੂੰ ਤਾਂ ਬਿਲਕੁਲ ਹੀ ਮੂੰਹ ਨਹੀਂ ਕਰਨਗੇ ਉਹ ਫਿਰ ਉਹਨਾਂ ਦਾ ਕਾਮਰੇਡਾਂ ਨਾਲ ਰਿਸ਼ਤਾ ਬਣਦਾ ਫਿਰ ਉਹਨਾਂ ਦਾ ਕਾਮਰੇਡਾਂ ਫਿਰ ਇੰਡੀਅਨ ਨੈਸ਼ਨਲਿਜ਼ਮ ਦੇ ਇਹਨਾਂ ਨੂੰ ਉਹਦੇ ਚੋਂ ਜਸਟੀਫਿਕੇਸ਼ਨ ਮਿਲਦੀ ਹੈ ਕਿਉਂਕਿ ਹੀਨਤਾ ਤਾਂ ਆਉਣ ਨਹੀਂ ਦੇਣੀ ਵੀ ਅਸੀਂ ਕੋਈ ਘੱਟ ਆ ਦੂਜੇ ਨੂੰ ਮੂਰਖ ਬਣਾ ਕਹਿਣ ਵਾਸਤੇ ਵੀ ਇਹਨਾਂ ਨੂੰ ਕੋਈ ਸਮਝ ਨਹੀਂ ਇਹ ਤਾਂ ਮੂਰਖ ਹਨ ਤੇ ਅਨਫਾਰਚੂਨੇਟਲੀ ਸਾਡੇ ਕੁਛ ਬੰਦਿਆਂ ਨੇ ਕਾਰਵਾਈਆਂ ਉਹਨਾਂ ਨੂੰ ਮਜ਼ਬੂਤ ਵੀ ਕਰ ਲਈਆਂ ਵੀ ਇਹ ਤਾਂ ਕੁਛ ਬੰਦੇ ਬੈਠੇ ਮਰਵਾ ਰਹੇ ਹਨਾ ਤੇ ਖਾਲਿਸਤਾਨ ਦੇ ਨਾਂ ਤੇ ਕੁਛ ਅਹੀਆਂ ਕਾਰਵਾਈਆਂ ਕਰਵਾ ਰਹੇ ਨੇ ਹੁਣ ਕੁਛ ਹੱਦ ਤੱਕ ਤਾਂ ਗੱਲ ਹੈਗੀ ਵੀ ਆ ਨਾ ਠੀਕ ਹੈ ਜੀ ਕੁਛ ਹੱਦ ਤੱਕ ਕੁਛ ਬੰਦੇ ਇਰਰਿਸਪੋਂਸੀਬਲ ਸਾਡੇ ਕੈਂਪ ਦੇ ਵਿੱਚ ਹੈਗੇ ਆ ਉਹਦਾ ਇਹਨਾਂ ਨੂੰ ਫਿਰ ਉਹ ਆਸਰਾ ਮਿਲ ਜਾਂਦਾ ਇਹ ਸਾਰੇ ਫੈਕਟਰ ਦੇ ਰਲ ਕੇ ਇਹ ਧਾਰਾ ਹੁਣ ਤੱਕ ਮਰਨੀ ਚਾਹੀਦੀ ਸੀ ਪਰ ਹਲੇ ਉਹਨਾਂ ਨੂੰ ਸਪੋਰਟ ਮਿਲ ਰਹੀ ਆ ਸਪੋਰਟ ਮਿਲ ਰਹੀ ਆ ਕਿਸਾਨ ਅੰਦੋਲਨ ਦਾ ਕਾਮਰੇਡ ਸਹਿਯੋਗੀ ਮਿਲ ਗਏ ਖੈਰ ਉਹ ਤਾਂ ਉਹਦਾ ਕੋਈ ਬੜਾ ਲੰਮਾ ਚਿਰ ਨਹੀਂ ਪੁੱਗਣਾ ਪਰ ਉਹਦੇ ਚ ਇਹ ਹੋ ਗਿਆ ਵੀ ਆਹ ਹੁਣ ਜਦੋਂ ਜਥੇਦਾਰ ਨੇ ਬਿਆਨ ਦਿੱਤਾ ਹਥਿਆਰਾਂ ਬਾਰੇ ਅਕਾਲ ਤਖ਼ਤ ਸਾਹਿਬ ਦੇ ਉੱਥੇ ਤੁਸੀਂ ਦੇਖੋ ਇਹ ਜਿੰਨੇ ਹੈਗੇ ਆ ਉਹ ਕੇਂਦਰੀ ਸਿੰਘ ਸਭਾ ਜਾਂ ਉਹ ਤੇ ਕੇਂਦਰੀ ਸਿੰਘ ਸਭਾ ਚ ਸਾਰੇ ਨੀਮ ਕਾਮਰੇਡ ਐਂਟਰ ਹੋ ਗਏ ਹਾਂਜੀ ਹਾਂਜੀ ਹਨਾ ਇਹ ਇੱਕ ਨਵੀਂ ਗੱਠਜੋੜ ਗੱਠਜੋੜ ਸਾਹਮਣੇ ਆ ਰਿਹਾ ਹੁਣ ਉਹ ਸਿੱਖੀ ਦੀ ਆਪਦੇ ਮੁਤਾਬਕ ਇੰਟਰਪ੍ਰੀਟੇਸ਼ਨ ਕਰ ਰਹੇ ਉਹ ਸਾਰੇ ਖਾਲਿਸਤਾਨ ਵਿਰੋਧੀ
ਤੇ ਆਪਣੇ ਮੀਰੀ ਪੀਰੀ ਦੇ ਸਿਧਾਂਤ ਦੀ ਆਪਦੀ ਪੱਧਰ ਤੇ ਹੋਰ ਹੀ ਕੋਈ ਵਿਆਖਿਆ ਇੱਕ ਮਤਲਬ ਲਿਆਉਂਦੇ ਨੇ। ਸੋ ਇਹ ਹੁਣ ਜਿਹੜੀ ਹੈਗੀ ਆ ਹਾਲਾਤ ਬਣੇ ਹੋਏ। ਸੋ ਇਸ ਹਾਲਾਤ ਵਿੱਚ ਬਣਦਾ ਤਾਂ ਇਹ ਸੀ ਵੀ ਇਹਨੂੰ ਧਾਰਾ ਉਹੀ ਇਹਨੂੰ ਫਾਈਟ ਕਰਦੇ ਸੰਪਰਦਾਇ ਪਰ ਉਹ ਕਿਉਂਕਿ ਮਜ਼ਬੂਤ ਨਹੀਂ ਹੈਗੇ। ਹਾਂ ਪਰ ਜਿਸ ਤਰ੍ਹਾਂ ਤੁਸੀਂ ਆਖਿਆ ਮੈਨੂੰ ਲੱਗਦਾ ਵੀ ਜਿਹੜਾ ਨਵਾਂ ਨੌਜਵਾਨ ਆ ਰਿਹਾ ਹੈ ਨਾ ਵੀ ਜਿਹੜਾ ਚੇਤਨ ਆ ਹਾਲੇ ਬੇਸ਼ੱਕ ਧਾਰਮਿਕ ਤੌਰ ਤੇ ਬਹੁਤ ਮਜ਼ਬੂਤ ਨਹੀਂ ਜਿੰਨਾ ਚਾਹੀਦਾ, ਸਾਨੂੰ ਲੱਗਦਾ ਵੀ ਉਹ ਮਜ਼ਬੂਤੀ ਵੀ ਉਹਨਾਂ ਵਿੱਚ ਆ ਜਾਊਗੀ ਔਰ ਉਹ ਇਹਨਾਂ ਜਿਹੜੀਆਂ ਡੀਜਨਰੇਟਡ ਫੋਰਸਿਸ ਨੇ ਇਹਨਾਂ ਨੂੰ ਫਾਈਟ ਦੇਣਗੇ ਭਵਿੱਖ ਵਿੱਚ। ਉਹਦੇ 'ਚ ਸਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ ਕਿਉਂਕਿ ਹਮਲੇ ਕੌਮਾਂ 'ਤੇ ਹੁੰਦੇ ਰਹਿੰਦੇ ਨੇ, ਬੌਧਿਕ ਹਮਲੇ ਵੀ ਹੁੰਦੇ ਨੇ, ਧਾਰਮਿਕ ਵੀ, ਰਾਜਨੀਤਿਕ ਵੀ, ਕੌਮ 'ਤੇ ਸਿੱਖ ਕੌਮ 'ਤੇ ਵੀ ਲਗਾਤਾਰ ਇਹ ਹੋਏ ਨੇ। ਸਾਨੂੰ ਉਮੀਦ ਆ ਔਰ ਸਿੱਖ ਸੰਗਤਾਂ ਨੂੰ ਆਸ ਕਰਨੀ ਚਾਹੀਦੀ ਹੈ ਵੀ ਅਸੀਂ ਇਸ ਸੰਕਟ 'ਚੋਂ ਬਾਹਰ ਨਿਕਲਾਂਗੇ। ਇਹ ਜਿਹੜਾ ਤਰਕਵਾਦੀਆਂ ਦਾ ਜਾਂ ਸੋ ਕਾਲਡ ਮਾਡਰਨਿਸਟ ਦੀ ਜਿਹੜੀ ਇੱਕ ਬੜੀ ਨੈਗੇਟਿਵ ਵਿਆਖਿਆ ਆ ਰਹੀ ਆ ਗੁਰਬਾਣੀ ਬਾਰੇ, ਗੁਰਬਾਣੀਆਂ ਬਾਰੇ ਜਾਂ ਸਿੱਖ ਪੰਥ ਦੀਆਂ ਰਵਾਇਤਾਂ ਬਾਰੇ, ਤਾਂ ਉਹਨੂੰ ਅਸੀਂ ਪਾਰ ਕਰਾਂਗੇ। ਨਵੀਂ ਪੀੜ੍ਹੀ ਆ ਜਿਹੜੀ ਇਹਨਾਂ ਚੈਲੰਜਸ ਨੂੰ ਐਕਸੈਪਟ ਕਰਕੇ ਨਵੀਂ ਵਿਆਖਿਆ ਨਵੇਂ ਵਿਦਵਾਨਾਂ ਦੇ ਨਵੇਂ ਪੋਜ਼ ਨਾਲ ਲੈ ਕੇ ਆਊਗੀ। ਸੋ ਅੱਜ ਦੇ ਇਸ ਐਪੀਸੋਡ ਵਿੱਚ ਅਸੀਂ ਸਿੱਖ ਸੰਗਤਾਂ ਨੂੰ ਇੱਥੇ ਤੱਕ ਹੀ ਗੱਲਬਾਤ ਕਰਾਂਗੇ। ਇਸ ਸੰਦਰਭ ਵਿੱਚ ਨਵੀਆਂ ਵੀਡੀਓਜ਼ ਲਈ ਜਾਂ ਨਵੇਂ ਵਿਚਾਰ ਉਹਨਾਂ ਲਈ ਜਿਹੜਾ ਹੈਗਾ ਵੀ ਉਹ ਸਾਰੇ ਜਿਹੜੇ ਹੈਗੇ ਆ ਸਾਹਮਣੇ ਆਉਣਗੇ। ਸੋ ਅੱਜ ਲਈ ਇੰਨਾ ਕੁ ਹੀ, ਸਿੱਖ ਸੰਗਤਾਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।